Şatkırtar. Şatkırtar. Jisme amrit gyan hai, Manak bhagat vairag, Guru Granth Sahib udhad bandon karan raag. सखिए नाम मगा रस पियो बिन रस जाके बुड गई सगली सुखी न होत जियो Thank you.
ਓ ਰਾਜਾ ਸਾਰੀ ਦੁਨੀਆ ਦਾ, ਰਾਜਾ ਸਾਰੀ ਦੁਨੀਆ ਦਾ, ਰਾਜਾ ਸਾਰੀ ਦੁਨੀਆ ਦਾ, ਰਾਜਾ ਸਾਰੀ ਦੁਨੀਆ ਦਾ, ਸਾਰੀ ਦੁਨੀਆ ਦਾ ਜਿਹਦਾ ਮਨ ਹੈ ਨਾਮ ਨਾਲ, ਬਸਤਾ ਟੁੱਟੀ ਚੁੱਪੜੀ, ਬਸਤਾ ਟੁੱਟੀ ਚੁੱਪੜੀ, ਤੀਰ ਸਭ ਛਿੰਨਾ, ਜਾਤ ਨਾ ਪਤ ਨਾ ਆਦਰੋ, ਉਦਿਆਨ ਪਰਮੀਨਾ, ਮਿੱਤਰ ਨਾਇਟ ਧਨ ਰੂਪਹੀਨ, ਕੁਛ ਸਾਕ ਨਾ ਸਿਨਾ, ਰਾਜਾ ਸਗਲੀ ਸ੍ਰਿਸ਼ਟ ਕਾ, ਹਰ ਨਾਮ ਮਨ ਪਿਨਾ, ਇਸ ਕੀ ਧੂੜ ਮਨ ਉਦਰੇ, ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪੈ ਉਹ ਚੌਂਕੁੰਟ ਮਾਨੇ, ਭਗਤ ਭਗਤ ਦਰ ਵਜਿਆ, ਭਗਤ ਭਗਤ ਕਰ ਵਜਿਆ, ਜਿਸ ਨੀਚ ਕੋ ਕੋਈ ਨਾ ਜਾਣੇ, ਨਾਮ ਜਪੈ ਉਹ ਚੌਂਕੁੰਟ ਮਾਨੇ, ਜਿਸ ਪਾਪੀ ਕੋ ਮਿਲੈ ਨਾ ਟੋਈ, ਸ਼ਰਨਾਵੇ ਨਿਰਮਲ ਹੋਈ, ਓ ਰਾਜਾ ਸਾਰੀ ਦੁਨੀਆ ਦਾ, ਰਾਜਾ ਸਾਰੀ ਦੁਨੀਆ ਦਾ, ਰਾਜਾ ਸਾਰੀ ਦੁਨੀਆ ਦਾ, ਰਾਜਾ ਸਾਰੀ ਦੁਨੀਆ ਦਾ, ਹਰ ਨਾਮ ਮਨ ਪਿੰਨਾ, ਤਿਸ ਕੀ ਧੂੜ ਮਨ ਉਦਰੇ, ਰਾਜਾ ਸਾਰੀ ਦੁਨੀਆ ਦਾ, ਰਾਜਾ ਸਾਰੀ ਦੁਨੀਆ ਦਾ, ਰਾਜਾ ਸਾਰੀ ਦੁਨੀਆ ਦਾ,
अवस्था टूटी झुंपड़ी किस स्थान ते रब दा प्यारा बैठा है, जिथे भी बैठा है उसकी उपमा भगती करन वालियां वास्ते नाम जपन वालियां वास्ते अज दा समागम सदियां तो चली आ रही गुरिष्ट ईश्वर कोटि नित्य अवतार अवतारा दे स्वरूप विच संतां भगतां महापुरश ब्रह्मनिष्ठा दा जीवन हुंदा है। उन्हां विचों अज नगर सहौड़ा शहर चंडीगढ़ विखे बाबा जी दी याद दा जिहड़ा एक प्रकाश समा हुंदा है, प्रकाश दी जेड़ी वैल्यू है कीमत है और रब्बी प्यार नू नूर नू इत्थे छड़ के गए ने, उस प्यार विच आपां सारे कितना आनंद विच तुड़ी विच रुलनड़ी सोहा नानक तैशे नाले। अज तुड़ी भी इतनी प्यारी लगती है इस धरती दी अज दे माहौल नू तक के देख के प्रैक्टिकली के एक भजन करन वाले बंदगी करन वाले निरोल खुल है सब नू, और खुल तो इलावा इहदे जुम्मे जुम्मेदारी भी पाई गई है इंसान दे बंदे दे मानुष दा अर्थ ही दास अक्षरी मात्र भी व्याकरणी भी और संपर्दा विच भी तीन वस्तुओं ते मैं बोल रहा कि मानुष दा अर्थ ही स्वयमान जीवना सब तो ज़्यादा मान जिस जोनी विच होवे जिस जन्म विच होवे स्वयमान मानुष माटी के हम उतरे ये मिट्टी की कोई जाति नहीं पौन की कोई जाति नहीं अग्नि की कोई जाति नहीं है पौन पानी अग्नि सो मेघ आप तेज वाय पौन की पानी की मिट्टी की अग्नि की पंजवें आकाश नूं पंज तत्तां का गिणिया चार तत्तां का भी लिख दिते ने सियाने पुरशां का ये मेरे वालों ही है कई छे छे सत्त हुण तो बहुत तत्त गिणन वाले मेरे नूं मिलदे हैड मोवर जो है दरगाही के पांच तत्त को तन रचियो जान हो क्या कमाल दी गल कौन जान लो भाई चतर सुजान हे सियाने पुरशो बड़े सोध साध विचार नाल मानस जन्म दा भी दुर्लभ वस्तु है जो बहुत मुश्किल नाल मिली है ਇਹ ਕਿਸ ਨੂੰ ਇਸਦੇ ਵਾਸਤੇ ਕਾਫੀ ਕੁਛ ਜੋ ਅੱਜ ਦਾ ਸਮਾਂ ਔਰ ਉਹ ਆਗਿਆ ਨਹੀਂ ਦੇ ਰਿਹਾ ਕਿਸ ਵਾਸਤੇ ਨਹੀਂ ਦੇ ਰਿਹਾ ਖਾਸ ਕਰ 47 ਤੋਂ ਜਦੋਂ ਤੋਂ ਅਸੀਂ ਆਜ਼ਾਦ ਖਲਾਸ ਹੋਏ ਹਾਂ ਇਹਨਾਂ ਮਜ਼ਹਬਾਂ ਦੇ ਝਗੜੇ ਇਹਨਾਂ ਜਾਤੀਆਂ ਦੇ ਝਗੜੇ ਸਾਰੇ ਉਸ ਵੇਲੇ ਦੇ ਲਾ ਨੇ ਖਤਮ ਕੀਤੇ ਹੋਏ ਨੇ ਕੋਈ ਤੂੰ ਨੀਚ ਨਹੀਂ ਤੂੰ ਉੱਚ ਨਹੀਂ ਤੂੰ ਬਿਲਕੁਲ ਸਭ ਨੂੰ ਪਲੇਨ ਔਰ ਸਵੈਮਾਨ ਜਿਸ ਨੂੰ ਫਿਰ ਮੈਂ ਮਾਨਿਸ਼ 'ਤੇ ਹੀ ਬੋਲਦਾ ਮਾਟੀ ਕੇ ਹਮ ਪੁੱਤਰੇ ਮਾਨਿਸ਼ ਰੱਖਿਓ ਨੂੰ ਇਨਸਾਨ ਤਾਂ ਇਨਸਾਨ ਹੈ ਪੰਜਾਂ ਤੱਤਾਂ ਦੀ ਦੇਹੀ ਬ੍ਰਹਿਮਣ ਦੀ ਕੋਈ ਔਰ ਨਹੀਂ ਕਸ਼ਤਰੀ ਦੀ ਹੋਰ ਨਹੀਂ ਕਿਸੇ ਤੱਤ ਦੀ ਬਣੀ ਹੋਈ ਵੈਸ਼ ਦੀ ਨਹੀਂ ਕਿ ਇਹਦੇ ਵਿੱਚ ਅਗਨੀ ਨਾ ਪਾਈ ਗਈ ਪੌਣ ਨਹੀਂ ਪਾਈ ਪਾਣੀ ਨਹੀਂ ਪਾਇਆ ਮਿੱਟੀ ਨਹੀਂ ਹੈ ਇਸ ਦੇ ਵਿੱਚ ਮਾਟੀ ਕੇ ਹਮ ਪੁੱਤਰੇ ਪੰਜਵਾਂ ਆਕਾਸ਼ ਦੀ ਸਤਾ ਲੈ ਲਈ ਗਈ ਆਕਾਸ਼ ਔਰ ਪੰਜਾਂ ਤੱਤਾਂ ਨੂੰ ਇਕੱਠੇ ਕਰਨ ਵਾਲੇ ਪੰਜ ਤੱਤ ਕੋ ਇਨਸਾਨ ਇਨਸਾਨੀਅਤ ਦਾ ਹੈ ਬੰਦੇ ਦੀ ਗੱਲ ਜਿਹਨੂੰ ਕਹਿੰਦੇ ਹਾਂ ਆਮ ਪਰ ਇਹ ਉਹ ਅੱਜ ਮਹਾਨ ਸ਼ਕਤੀ ਨੂੰ ਸਤਿਕਾਰ ਦੇ ਹਾਂ ਪਿਆਰ ਦੇ ਹਾਂ ਉਪਮਾ ਯੋਗ ਜਿਤਨੇ ਵੀ ਹੋ ਸਕਦਾ ਕੀਰਤ ਕੀਰਤੀ ਸਤਸੰਗ ਵਡਿਆਈਆਂ ਕਰੀਏ ਕੈਸੇ ਵੀ ਹੋ ਤਾਂ ਉਸਦੇ ਨਾਲ ਕੀ ਮਿਲੂਗਾ
ऐसे महापुरुष दाई कि महापुरुष जुगां दे समय दे अवतार स्वरूप, ऐसे महापुरुष परमेश्वर स्वरूप हर जन हर दोई एक है। मैं थे उस चीज नैक्स जिमें अज जुग नहीं कह रहा, भक्त विचारे सो बंदा होए, भक्त दी भी समय दी भी अज मानस जन्म नू इक रंगण दे नाल सत्कार योग पूजन योग गुरु योग गुरु दा स्वय स्वरूप सत्कारन ते मनन योग जगत दे विच अज श्री गुरु ग्रंथ साहिब दे अंदर सतगुर ईश्वर कोटि भगत रविदास जी महाराज जी की अमृत बाणी ते भी चौर साहिब चल रहा है। इस तो वड़ा हक तुहानू गुरु नानक दे घर चो गुरु अर्जन देव महाराज ने जो दिता है, इस संताली तो कई संतालियां पहला लंघ चुकिया है समा, इस नू गोया दया सिंह जेड़े बजुर्ग एक जिंदगी बिलास फिना दा मकान मालिक लिखे उस संतां दा मैनू धर्मगढ़ बडूवाल क्योंकि किशनपुर तो उत्ते सी दरिया के किनारे बजुर्ग हो चुके सी शरीर छड़न नू तैयार सन जदों मैनू उन्हां दा मिलाप होया। उन्हां दे भी विचार ने मैं रुतबे की गल ते कहिंदे रुतबा मिलू दरबार चो तलवार, उस वेले गुरु ग्रंथ साहिब नू कहिंदे हुंदे साधु संत तौर संतां दे सेवक दलवार भी आम दरबार आम सज्जन लल्ला लाउंदे सी, रुतबा मिलू दलवार चो दया सिंघा उहनू लोड़ की मरतबे पाउण दी है। उहनां ने किड्डी वड्डी कवी जन बचन अमोल, कवियां दे जिहड़े बचन हुंदे ने अमोल हुंदे ने, जो इस गुरु ग्रंथ साहिब इक तुसी यूनिवर्सिटियां चो किसी होर स्थान ते तुहानू मानता दित्ती गई, पर जो गुरु नानक दे कर निरंकार दे कर वाहिगुरु दे कर गुरु अर्जन दे प्रतख हर दे कर जो शोभा महिमा वड्याई गुरु दे स्वय स्वरूप मनन दी दित्ती गई है, ये कोई सरकार नहीं दर्जा इतना दे सकदी। बहुत सज्जन ने आपो अपने विचारां नाल जिथे इस अजे समय नू लियाउणा, और डॉक्टर अंबेडकर जी जो ली बन गए ने जरूर ठीक है, इहो जिहा हिंदुस्तान दा एक क्योंकि साढ़े पढ़े लिखे नौजवान ने, मेरा फकीर दा वैसे इन्ना बोलना ज़्यादा अहमियत नहीं रखाउंदा, रखाउंदा तां मैं अपना आप नू जचाउंदा नहीं है, सब कुछ मालक दी दात है बख्शी, कोई हिस्ट्री कोई स्टोरी कोई सम्मत कोई साल कोई ये लुके छिपे नहीं हैं, बड़ा ज्ञानी लोगों का जास्ती कर्म होंगे विद्वान लोगों वास्ते होंगे, क्यों अज महापुरश सत्संग करा रहे। इत्थे दी गल मैं पढ़िया तो चलो एक टोक इधर भी बोल देव, एक विद्या तर अपने आप नूं कहणा मेरे वर्गा कोई नहीं, उन्हें इश्तिहार कढ़ा दिते लगवा दिते शहर ऊने दे विच, संत गए सन उत्थे जिन्हां दी कथा रोज एक पंक्ति च रह रस पढ़ दो, मेरे माधो जी सत संगत मिले सो तरिया, ओ रहिंदे सन मैं संता महापुरशां मेरे मेरे माधो जी धारना भी पढ़ लो, क्योंकि हुण मैं जिहड़ी लेट फीस मेरे ते लगी हुई है वह तो रोज़ चलो चाल है, ते मैं हुण आनंद जी मेरे माधो जी वह संत आए हुए सी, सतसंगत मिले सो तरिया मेरे माधो, सतसंगत मिले सो तरिया मेरे माधो जी, Oh, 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 oh
ਤਰਿਆ ਸਤ ਸੰਗਤ ਮਿਲੇ ਸੋ ਤਰਿਆ ਸਤ ਸੰਗਤ ਮਿਲੇ ਸੋ ਤਰਿਆ ਸੰਗਤ ਮਿਲੇ ਸੋ ਤਰਿਆ ਮੇਰੇ ਮਾਧੋ ਮੇਰੇ ਮਾਧੋ ਜੀ ਸੰਤ ਮਾਧੋ ਦਾਸ ਜੀ ਦੇ ਕੋਈ ਨਹੀਂ ਹੌਲੀ ਹੌਲੀ ਰਲ ਜੀ ਹੈਂਬੂਲ ਇੱਥੇ ਇੰਨੇ ਹੀ ਲੋੜ ਹੁੰਦੀ ਹੈ। ਅੱਛਾ ਸਤਸੰਗ ਦਾ ਲਾਹਾ ਮੇਰੇ ਮਾਧੋ ਜੀ ਚੇਲੇ ਸੇਵਕ ਵੀ ਜਿਹੜੇ ਲੈ ਕੇ ਗਏ ਸੇਵਕ ਔਰ ਵਸਤੂ 'ਚ ਮੈਂ ਬੋਲ ਦਿੰਦਾ ਹੁਣ ਸੇਵਾ ਕਰਨ ਵਾਲੇ ਨੇੜੇ ਰਹਿੰਦੇ ਚੇਲੇ ਦੀ ਔਰ ਅਵਸਥਾ ਹੁੰਦੀ ਚੇਲਾ ਔਰ ਹੈ ਸੇਵਕ ਔਰ ਹੈ ਪਤਾ ਨਹੀਂ ਕਿਹੜੇ ਕਿਹੜੇ ਗੁਰੂ ਹੋਣਗੇ ਪਰ ਸੇਵਾ ਤਾਂ ਇੱਥੇ ਆ ਕੇ ਕਰਦਾ ਨਾ ਇਹਦੀ ਵਿੱਦਿਆ ਗੁਰੂ ਔਰ ਮੋਕਸ਼ ਦੇ ਗੁਰੂ ਗਿਆਨਾਨੰਦ ਬ੍ਰਹਮ ਗਿਆਨ ਦੇ ਗੁਰੂ ਹਰ ਵਸਤੂ 'ਤੇ ਸਵਾਮੀ ਦੱਤਾਤਰੇ ਜੀ ਨੇ 24 ਗੁਰੂ ਧਾਰਨ ਕੀਤੇ ਸੀ ਪ੍ਰਕਾਸ਼ ਜਿੱਥੋਂ ਮਿਲਿਆ ਲਾਈਟ ਮਿਲੀ ਜਿੱਥੋਂ ਕੋਈ ਰਸਤਾ ਮਿਲਿਆ ਨਿਰਣਾ ਹੋਇਆ ਇਹ ਮੇਰਾ ਜੀਵਨ ਦਾਤਾ ਹੈ ਜਿਨ੍ਹਾਂ ਨੇ ਜੀਵਨ ਬਖਸ਼ ਦਿੱਤਾ ਇਹ ਮੇਰਾ ਨਾਮ ਦਾ ਦਾਤਾ ਜਿਨ੍ਹਾਂ ਤੋਂ ਨਾਮ ਦਾ ਦਾਨ ਪ੍ਰਾਪਤ ਕੀਤਾ ਇਹ ਮੇਰੇ ਬ੍ਰਹਮ ਗਿਆਨ ਦਾ ਦਾਤਾ ਹੈ ਇਹ ਮੇਰਾ ਵਿਦਿਆ ਗੁਰੂ ਹੈ ਇਹ ਬ੍ਰਹਮ ਗਿਆਨ ਦਾ ਗੁਰੂ ਹੈ ਇਹ ਸ਼ਾਸਤਰਾਂ ਦਾ ਗੁਰੂ ਹੈ ਤੋਂ ਮੈਂ ਸ਼ਾਸਤਰ ਵਿੱਦਿਆ ਸਿੱਖੀ ਸੀ ਇਹ ਸ਼ਾਸਤਰ ਅਤੇ ਸ਼ਾਸਤਰ ਵਿੱਦਿਆ ਇਹਨਾਂ ਤੋਂ ਸਿੱਖੀ ਸੀ ਇਹ ਮੇਰਾ ਗੁਰੂ ਹੈ ਮੈਂ ਭਗਤੀ ਦਾ ਮਾਰਗ ਇਹਨਾਂ ਤੋਂ ਸੁਣਨਾ ਕੀਤਾ ਮੰਨਣਾ ਕੀਤਾ ਆਖਰ ਮੈਨੂੰ ਬੋਧ ਬਖਸ਼ਿਆ ਇਸ ਤਰ੍ਹਾਂ ਸ਼ਬਦ ਅਤੇ ਸੁਰਤੀ ਦਾ ਮੇਲ ਮਿਲਾ ਕੇ ਬ੍ਰਹਮਾਨੰਦ ਨੂੰ ਇਉਂ ਪ੍ਰਾਪਤ ਹੋਣਾ ਹੈ ਇਹ ਜੋਗ ਜੋਗ ਜੁਗਤ ਸੁਣ ਆਇਓ ਗੁਰ ਤੇ ਗੁਰ ਇਹ ਭੇਦ ਬਤਾਵੇ ਇਹ ਮੈਥਡ ਇਹ ਚਾਬੀ ਮੈਨੂੰ ਗੁਰੂ ਨੇ ਬਖਸ਼ਿਆ ਜਿੰਦਰਾ ਖੋਲਣ ਵਾਸਤੇ ਤੋ ਉਹਨਾਂ ਦੇ ਨਾਲ ਨਾਲ ਸੇਵਕ ਆਏ ਮਹਾਰਾਜ ਗੁਰਦੇਵ ਇਹ ਸ਼ਹਿਰ ਮੇ ਇੱਕ ਇਸ਼ਤਿਹਾਰ ਚੱਲ ਰਹੇ ਹੁਣ ਤਾਂ ਇਸ਼ਤਿਹਾਰਾਂ ਤੋਂ ਬਹੁਤ ਗਾਂ ਲੰਘੀ ਦੁਨੀਆ ਬਹੁਤ ਦੂਰ ਚਲਿਆ ਗਿਆ ਕਮਸ ਕਿਆ ਹੈ ਕਿਆ ਹੋ ਰਿਹਾ ਹੈ ਮਹਾਰਾਜ ਉਹਨਾਂ ਨੇ ਨਹੀਂ ਜਿੰਤਨੇ ਸੜ ਸੀ ਲੋਕ ਬੱਚੇ ਚੇਲੇ ਸੇਵਕ ਵਿੱਦਿਆ ਬ੍ਰਹਮ ਵਿੱਦਿਆ ਪ੍ਰਾਪਤ ਕਰ ਰਹੇ ਹਾਂ ਗੁਰਮਤ ਅੰਤ ਆਦਿ ਤੋਂ ਲੈ ਕਰਕੇ ਗੁਰੂ ਅਰਜਨ ਦੇਵ ਜੀ ਦੇ ਇਹ ਸੰਤ ਬਖਸ਼ੇ ਹੋਏ ਸੀ ਬਖਸ਼ ਇੱਕ ਤਾਂ ਆਸ਼ੀਰਵਾਦ ਕੇ ਜਾਂ ਤੈਨੂੰ ਵਰ ਦੇ ਦਿੱਤਾ ਦੁਆ ਬਖਸ਼ਿਆ ਜਾਂ ਤੈਨੂੰ ਮੈਂ ਆਪਦੇ ਕੋਲੋਂ ਕੋਈ ਵਸਤੂ ਬ੍ਰਹਮ ਗਿਆਨ ਦੀ ਦਾਨ ਕਰ ਦਿੱਤੀ ਜਾਂ ਤੂੰ ਇਹ ਸੰਪਰਦਾ ਚਲਾਇਆ ਕਰੀ ਬਖਸ਼ਿਸ਼ ਬਖਸ਼ ਦੇ ਬਖਸ਼ ਬਖਸ਼ ਕਿੱਥੋਂ ਮਿਲੀ ਬਖਸ਼ ਬਖਸ਼ ਦੇ ਤੋ ਮੈਂ ਇਸ ਦੇ ਨਾਲ ਕਿਉਂ ਬਈ ਰੌਲਾ ਕਿਉਂ ਪਾਇਆ ਕਹਿਣ ਲੱਗੇ ਮਹਾਰਾਜ ਉਹ ਵਿਦਵਾਨ ਪੰਡਿਤ ਹੈ ਕੋਈ ਚਰਚਾ ਕਰੋ ਮੇਰੇ ਨਾਲ ਮੈਂ ਸਾਰੇ ਗ੍ਰੰਥ ਨਹੀਂ ਤੁਹਾਡੇ ਖੋਹ ਕੇ ਲੈ ਜਾਣੇ ਹਨ ਇਹ ਪਹਿਲੇ ਬਜ਼ੁਰਗਾਂ ਦੀਆਂ ਗੱਲਾਂ ਹੁੰਦੀਆਂ ਕਿ ਤੇਰੀ ਗੱਲ ਅਸੀਂ ਕਦੋਂ ਸੁਣੀਏ ਚਾਹੇ ਰਾਮਾਇਣ ਦੀ ਕਥਾ ਹੀ ਹੈ ਇਹ ਪੰਡਿਤ ਜੀ ਕਦ ਕੁ ਤੋਂ ਕਥਾ ਕਰਦੇ ਆਉਂਦੇ ਹੋ ਅੱਜ ਅਲਕਲ ਦੁਨਿਆਵੀ ਵਿੱਦਿਆ ਦੇ ਪੱਧਰ 'ਤੇ ਇੰਟਰਵਿਊ ਬਹੁਤ ਹੁੰਦੇ ਨੇ ਪਰ ਸਾਡਾ ਅਧਿਆਤਮ ਤੌਰ 'ਤੇ ਅੱਜ ਕੋਈ ਇਮਤਿਹਾਨ ਨਹੀਂ ਹੈ ਕਿ ਅਸੀਂ ਕਿਸ ਤੋਂ ਗੋਇਆ ਇੰਟਰਵਿਊ ਮਿਲਾ ਕਿ ਤੁਸੀਂ ਕਿੱਥੋਂ ਪੜ੍ਹ ਕੇ ਆਏ ਹੋ ਕਿਸ ਮਹਾਂਪੁਰਖ ਤੋਂ ਵਿੱਦਿਆ ਪ੍ਰਾਪਤ ਕੀਤੀ ਕਿਤਨਾ ਚਿਰ ਸੇਵਾ ਕੀਤੀ ਤੁਹਾਨੂੰ ਉਹਨਾਂ ਨੇ ਅਧਿਕਾਰੀ ਸਮਝ ਕੇ ਭਾਂਡਾ ਸਮਝ ਕੇ ਨਾਮ ਦੀ ਦਾਤ ਇਹ ਹਰ ਇੱਕ ਭਾਂਡੇ ਵਿੱਚ ਤੋਂ ਟਿਕਣੀ ਨਹੀਂ ਸੀ ਇਹ ਵੀ ਸੋਨੇ ਦੀ ਕਟੋਰੀ ਹੋਵੇ ਉਹਦੇ 'ਚ ਸ਼ੇਰਨੀ ਦਾ ਦੁੱਧ ਟਿਕਦਾ ਜਾਂ ਕੋਈ ਫੱਕਰ ਫਕੀਰ ਸਾਧੂ ਉਹਦੇ ਆਸ਼ਰਮ 'ਤੇ ਆਵੇ ਉਹ ਦੁੱਧ ਲੈ ਲਵੇ ਬਾਕੀ ਭਾਂਡਿਆਂ ਨੂੰ ਤੋੜ ਦਿੰਦਾ ਯਾਦ ਰੱਖਣਾ ਹੈ ਵੀ ਇਹ ਬ੍ਰਹਮ ਗਿਆਨ ਇਹ
ਪ੍ਰਭੂ ਭਗਤੀ ਅਕਾਲ ਪੁਰਖ ਦੀ ਭਗਤੀ ਹੈ, ਆਨ ਦੇ ਇਹ ਮੇਚ ਨਹੀਂ ਆਉਂਦੀ। ਕਿਸੇ ਵੀ ਤੁਸੀਂ ਸੋਨੇ ਦੀ ਕਟੋਰੀ ਤੋਂ ਬਿਨਾਂ ਜਾਂ ਇੱਕ ਫਕੀਰ ਦੇ ਹਿਰਦੇ ਤੋਂ ਬਿਨਾਂ, ਤੀਸਰੇ ਥਾਂ ਜਾਂ ਸ਼ੇਰਨੀ ਦਾ ਬੱਚਾ ਹੋ ਜਿਹਨੇ ਬਬਰ ਸ਼ੇਰੇ ਬਣਨੇ ਪਹਿਲਾਂ ਹੈ, ਸਿੰਘ ਸਿੰਘ ਹੱਸ ਜਾਂ ਬੈਠਦਾ ਵੀ ਉਹਦਾ ਆਸਣ ਪਤਾ ਕੈਸਾ ਹੋਤਾ, ਸਿੰਘ ਹੱਸ ਜਿਸ ਰਾਜੇ ਮਹਾਰਾਜਿਓ ਕਾ, ਸਿੰਘੋਂ ਕਾ ਹੈ, ਸ਼ੇਰੋਂ ਕਾ ਹੈ, ਇਤਨਾ ਡਰ ਆਵੇ। ਤਿੰਨ ਜਗ੍ਹਾ ਹੋ ਗਈ, ਚੌਥੀ ਤੁਸੀਂ ਲੈ ਚਲੋ ਜਿਤਨੇ ਮਰਜ਼ੀ ਭਾਂਡਿਆਂ ਵਿੱਚ, ਜਿਹਦੇ ਵਿੱਚ ਪਾਓਗੇ ਉਹੀ ਟੁੱਟ ਜਾਏਗਾ, ਉਹੀ ਟੁੱਟ ਜਾਏਗਾ। ਇਹ ਨਾਮ ਦਾ ਰੰਗ ਭਗਤੀ ਦਾ ਜਿਹੜਾ ਪ੍ਰਤਾਪ ਹੈ, ਹਰ ਇੱਕ ਇਸ ਨੂੰ ਚਰ ਨਹੀਂ ਸਕਦਾ। ਅਜ਼ਰ ਵਸਤੂ ਹੈ, ਅਜ਼ਰ ਹੈ, ਅਜ਼ਰ ਗੌ ਜਾਰ ਲੈ, ਅਮਰ ਗੌ ਮਾਰ ਲੈ, ਤੋ ਇਸ ਨੂੰ ਹਜ਼ਮ ਕਰਨਾ ਹੈ ਜਿਹੜਾ, ਇਹ ਵੀ ਆਮ ਬੰਦੇ ਦੀ ਗੱਲ ਨਹੀਂ। ਰੱਬੀ ਤਾਕਤ ਕਪਾਉਣੀ ਕੋਈ ਸੌਖੀ ਨਹੀਂ, ਵਸਤੂ ਅੰਦਰ ਬਸ ਸਮਾਵੇ, ਦੂਜੀ ਹੋਵੇ ਪਾਸ। ਬਈ ਇਹ ਤੋ ਵਸਤੂ ਅੰਦਰ ਬਸ ਇੱਕ ਭਾਂਡਾ ਹਿਰਦਾ ਹੈ, ਇੱਕ ਨਾਮ ਦੀ ਦਾਤ ਰੂਪ ਉਸ ਬਰਤਨ ਵਿੱਚ ਪਾਈ ਗਈ, ਕਸਤੂਰੀ ਪਾ ਦਿੱਤੀ ਗਈ, ਸੋਚਦਿਆਂ ਬੜਮੁੱਲੀ ਵਸਤੂ ਹੈ। ਇਸ ਤੋਂ ਹੋਰ ਵੀ ਹੈ ਕੋਈ ਮਹਿੰਗੀ ਚੀਜ਼, ਚਲੋ ਤੁਸੀਂ ਉਸਨੂੰ ਹੀਰੇ ਮੋਤੀ ਰਤਨ ਸਵਾਹਰਾਤ, ਇੱਕ ਇੱਕ ਹੀਰਾ ਕਿਸਕਾ ਬੱਪੜਾ ਪੁੱਜੇ ਨਾ ਰਤਨ ਕਰੋੜ, ਲਓ ਜੀ ਇਹ ਹੀਰਿਆਂ ਦਾ ਭਰ ਲਓ ਇਹ ਗੜਬਾ। ਕਸਤੂਰੀ ਕਹਿੰਦੇ ਸੀ ਇਹ ਤਾਂ ਨਹੀਂ ਛੱਡਣੀ, ਕੀਮਤੀ ਹੈ, ਉਹ ਵੀ ਨਹੀਂ ਛੱਡਣੀ, ਅਤੇ ਨਾਲ ਦੀ ਨਾਲ ਕਬੀਰ ਹਰ ਹੀਰਾ ਜਨ ਜੌਹਰੀ, ਅਤੇ ਹੀਰੇ ਵੀ ਨਹੀਂ ਛੱਡਣੇ, ਇਹ ਵੀ ਕਹਿੰਦੇ ਇਹ ਗੜਬੇ ਵਿੱਚ ਪਾ ਲਈਏ। ਨਹੀਂ, ਦੂਜੀ ਦੁਐਸ਼, ਦੂਜੀ ਜਿਹੜੀ ਪਹਿਲਾਂ ਪਈ ਹੈ ਵਸਤੂ, ਉਦੋਂ ਨਾ ਨੰਬਰ ਆ ਗਿਆ ਉਸ ਤਾਂ ਹੁਣ ਇਦੋਂ ਪਹਿਲਾਂ ਆਹ ਦੂਜੀ ਗੱਲ ਤਾਂ ਚੱਕ ਲੈ ਤੂੰ, ਇਹਨੂੰ ਦੂਜੀ, ਉਹ ਦੂਜੀ ਬਣ ਗਈ ਹੈ ਅੱਜ, ਉਲਟ ਗਈ ਹੈ, ਰਿਵਰਸ ਹੋ ਗਈ। ਉਹ ਕਿਹੜੀ ਸੀ ਜਿਹੜੀ ਕਸਤੂਰੀ ਪਈ ਸੀ, ਪਾਣੀ ਪਿਆ ਸੀ ਗੜਬੇ ਦੇ ਵਿੱਚ, ਤੁਸੀਂ ਆਖਿਆ ਇਹਦੇ ਵਿੱਚ ਹੀਰੇ ਪਾਓ, ਤੇ ਨਹੀਂ ਵੀ ਪਹਿਲੀ ਵਸਤੂ ਸੀ ਜਿਹੜੀ ਪਾਣੀ ਡੋਲਣਾ ਸੀਗਾ, ਖਾਲੀ ਕਰਨਾ ਸੀ, ਉਹ ਪਾਸ ਨਹੀਂ ਹੋਈ, ਉੱਥੋਂ ਦੂਰ ਨਹੀਂ ਹੋਈ। ਐਂ ਕਹਿੰਦੇ ਪਾਸ ਕਰ ਜਾ, ਦੂਜੀ ਹੋਵੇ ਪਾਸ, ਇੱਕ ਕੋਲ ਦੀ ਗੱਲ ਪਾਸ ਕਹਿ ਦਿੱਤਾ, ਦੁਐਸ਼ ਤੇਰੇ ਕੋਲ ਹੋਊਗੀ ਫਿਰ ਇਹਨੂੰ ਕਿੱਥੇ ਪਾਵੇਂਗਾ। ਨਹੀਂ ਨਹੀਂ, ਹੋ ਮੈਂ ਨਾਵੇ ਨਾਲ ਵਿਰੋਧ ਹੈ, ਦੋਏ ਨਾ ਬੱਸੇ ਇੱਕ ਠਾਏ, ਹੋ ਮੈਂ ਵਿੱਚ ਸੇਵ ਨਾ ਹੋਵੇ, ਪੜ੍ਹੀ ਹੋ ਜਾਣਾ ਬਈ, ਹੋ ਮੈਂ ਵਿੱਚ ਸੇਵ ਨਾ ਹੋ, ਹੋ ਮੈਂ ਦਾ ਤੇ ਨਾਮ ਦਾ, ਇਹ ਤਾਂ ਲੱਗ ਨਾ ਕਿਸੇ ਨੂੰ ਬੈਦਾ ਜਾਵੇ, ਹੋ ਮੈਂ ਵਾਣਾ ਰੋਜ ਬੁਰਾ, ਲੱਗ ਨਾ ਕਿਸੇ ਨੂੰ ਬੈਦਾ ਜਾਵੇ, ਹੋ ਕਿਸੇ ਨੂੰ ਬੈਦਾ ਜਾਵੇ, ਹੋ ਮੈਂ ਵਾਣਾ ਰੋਗ ਬੁਰਾ।
ਲੱਗ ਨਾ ਕਿਸੇ ਨੂੰ ਬੈਠਾ ਜਾਵੇ ਹਮੇ ਵਾਲਾ ਰੋਗ ਬੁਰਾ ਏ ਤਾਂ ਲੱਗ ਨਾ ਕਿਸੇ ਨੂੰ ਬੈਠਾ ਜਾਵੇ ਹਮੇ ਵਾਲਾ ਰੋਗ ਬੁਰਾ ਹੋਮੇ ਦੀਰਘ ਰੋਗ ਹੈ। ਸੋ ਜਿੱਥੇ ਹੋਮੇ ਦਾ ਟਿੱਬਾ ਪਿਆ ਉੱਥੇ ਨਾਮ ਰੂਪ ਨਿਮਰਤਾ ਨਿਵਾਣ ਹੈ ਜਿਹੜੀ ਉੱਥੇ ਕਿੱਥੇ ਰਹੂਗੀ? ਜਿੱਥੇ ਟਿੱਬਾ ਹੀ ਲੱਗ ਗਿਆ ਉੱਥੇ ਨਿਵਾਣ ਦਾ ਕੰਮ ਕੀ ਰਹਿ ਗਿਆ? ਸਵਾਲ ਹੀ ਖਤਮ ਹੋ ਗਿਆ। ਹੋਮੇ ਦੀਰਘ ਬਹੁਤ ਵੱਡੀ ਗੱਲ ਹੈ, ਇਹ ਵੀ ਰੋਗ ਗਿਣ ਦਿੱਤਾ। ਹੋਮੇ ਵਸਤੂ ਹੈ ਅਤੇ ਦੂਸਰੀ ਹੈ ਨਾਮ ਦੀ ਵਸਤੂ। ਨਾਮ ਕਿੱਥੇ ਟਿਕੇਗਾ, ਕਿੱਥੇ ਟਿਕਿਆ, ਕੈਸਾ ਹਿਰਦਾ ਸੀ, ਸ਼ੇਰਨੀ ਸਿੰਘਣੀ ਇੱਕੋ ਇੱਕ, ਕਿਉਂਕਿ ਸ਼ੇਰ ਦਾ ਇੱਕੋ ਹੀ ਪੁੱਤ ਹੁੰਦਾ, ਸੂਰਾ ਸਿੰਘ ਸਪਸ਼ ਬਚ ਕੇਲਾ ਖੜਿਕਵਾ, ਕੇਲੇ ਨੂੰ ਇੱਕ ਦਫ਼ਾ ਹੀ ਕੜ ਲੱਗਣੀ ਹੈ, ਦੁਬਾਰੇ ਉਹਨੇ ਖੜੇ ਨਹੀਂ ਝੂਲੀ ਜਾਣਾ, ਕਿਸੇ ਕੰਮ ਨਹੀਂ ਹੈ। ਔਰ ਸ਼ੇਰਨੀ ਦਾ ਇੱਕੋ ਹੀ ਪੁੱਤ ਹੈ, ਸੂਰਮੇ ਦਾ ਇੱਕੋ ਹੀ ਬਾਰ ਹੁੰਦਾ ਹੈ, ਮਰਦ ਦਾ ਇੱਕੋ ਹੀ ਪੁੱਤ ਹੁੰਦਾ ਹੁੰਦਾ, ਮਰਦ ਪੁੱਤ ਇੱਕ ਹੈ ਸੂਰਾ। ਤੋ ਨਾਮ ਇੱਕ ਉਹ ਵਸਤੂ ਹੈ ਜਿਹੜੀ, ਜਿੱਥੇ ਹੋਮੇ ਹੈ ਉੱਥੇ ਨਾਮ ਨਹੀਂ ਹੈ, ਜਿੱਥੇ ਨਾਮ ਹੈ ਉੱਥੇ ਹੋਮੇ ਦਾ ਟਿੱਬਾ ਚੁੱਕਿਆ ਗਿਆ। ਹੋਮੇ ਨਾਵੇ ਨਾਲ ਵਿਰੋਧ ਹੈ। ਮੈਂ ਇੱਥੇ ਥੋੜ੍ਹੀ ਸੀ ਇੱਕ ਪੰਕਤੀ ਪਹਿਲਾਂ ਬੋਲ ਜੋ ਚੁੱਕਿਆ ਉਹਦਾ ਇੱਕ ਪ੍ਰਮਾਣ ਦੇ ਹੀ ਦੇਵਾਂ। ਕੋਈ ਇਸ਼ਤਿਹਾਰ ਨਿਕਲੇ ਸੀ, ਮਹਾਰਾਜ ਤੁਸੀਂ ਚਰਚਾ ਕਰੋ ਜ਼ਰੂਰ, ਨਹੀਂ ਤਾਂ ਗ੍ਰੰਥ ਸਾਰੇ ਆਪਣੇ ਚਲੇ ਜਾਣਗੇ। ਅੱਜ ਨਹੀਂ ਕੋਈ ਪੁੱਛਦਾ ਪੰਡਿਤ ਜੀ ਇੰਟਰਵਿਊ ਦੀ ਗੱਲ, ਜਿਵੇਂ ਅੱਜ ਨਹੀਂ ਕੋਈ ਪੁੱਛਦਾ, ਸਰਵਿਸ ਵੇਲੇ ਤਾਂ ਪੁੱਛ ਲੈਣਗੇ, ਜਾਂ ਕਮੇਟੀ 'ਚ ਕਿਸੇ ਨੇ ਕੋਈ ਪੁੱਛੂਗਾ ਕਿ ਸ਼੍ਰੋਮਣੀ ਕਮੇਟੀ ਦੀ ਡਿਊਟੀ ਹਰਾਗੀਆਂ 'ਚ ਕਰਨੀ ਹੈ, ਪਾਠੀਆਂ 'ਚ, ਅਖੰਡ ਪਾਠੀਆਂ 'ਚ। ਸਿੰਘ ਸਾਹਿਬ ਵੀ ਕਰਦੇ ਨੇ ਕਿ ਸਿੰਘ ਸਾਹਿਬਾਂ 'ਚ ਜਾਣਾ, ਉੱਥੇ ਕਦੀ ਸੀਟ ਖਾਲੀ ਹੈ ਪਰ ਉੱਥੇ ਪੁੱਛਿਆ ਜਾਣਾ, ਇੰਟਰਵਿਊ ਉੱਥੇ ਜ਼ਰੂਰ ਹੋਵੇਗੀ। ਬਾਕੀ ਅੱਜ ਆ ਜੋ ਹੜ੍ਹ ਵਗ ਰਿਹਾ ਇੱਥੇ ਕੋਈ ਇੰਟਰਵਿਊ ਨਹੀਂ, ਕੋਈ ਪੁੱਛ ਗਿੱਛ ਨਹੀਂ। ਇਹ ਕਥਾ ਕੌਣ ਕਰਦਾ ਸੀ, ਕਿੱਥੋਂ ਪੜ੍ਹਿਆ ਸੀ ਕਥਾ, ਕਿ ਘਰੋਂ ਹੀ ਉੱਠ ਕੇ ਗ੍ਰੰਥ ਚੁੱਕਿਆ ਅਤੇ ਸੁਣਾਉਣ ਲੱਗ ਗਿਆ? ਕੋਈ ਵਿਦਿਆ ਦਾਤਾ ਹੈ ਇਸ ਦਾ? ਇਹ ਪੰਡਿਤ ਜੀ ਨੇ ਕਿਤਨਾ ਕੁ ਜੀਵਨ ਸੁਧਾਰਿਆ ਹੋਇਆ, ਕਿਤਨਿਆਂ ਕਿਤੇ ਸੁਧਾਰ ਦਿੱਤੇ ਹਨ। ਸੋ ਪੰਡਿਤ ਜੋ ਮਨ ਗੁਰੂ ਇਹਨਾਂ ਸੰਤਾਂ ਭਗਤਾਂ ਨਾਲ ਕਿਤਨਿਆਂ ਕਦਾ ਉਧਾਰ ਹੋਇਆ ਹੈ ਸੋਚਿਆ। ਭਗਤ ਕਬੀਰ ਜੀ ਦਾ ਸਮਾਂ ਉੱਥੇ ਲੱਖਾਂ ਦੀ ਗਿਣਤੀ ਤੋਂ ਵੀ ਬਾਹਰ ਹੈ, ਲੱਖਾਂ ਦੀ ਗਿਣਤੀ ਤੋਂ ਬਾਹਰ ਹੈ, ਕਰੋੜਾਂ ਤੱਕ ਕੰਮ ਭਗਤ ਕਬੀਰ ਜੀ ਅਤੇ ਸਤਿਗੁਰ ਰਵਿਦਾਸ ਮਹਾਰਾਜ ਦਾ, ਦੋਵੇਂ ਹੀ ਇੱਕੋ ਹੀ ਸਵਾਮੀ ਰਾਮਾਨੰਦ ਜੀ ਦੇ ਚੇਲੇ ਸਨ। ਮੈਂ ਹੁਣ ਉਸੇ ਵਿਚਾਰ 'ਤੇ ਟਿਕਾ ਕੇ ਗੱਲ, ਇਸ਼ਤਿਹਾਰ ਲਓ ਪੜ੍ਹੋ, ਕਹਿੰਦੇ ਕਿਆ ਹੈ ਇਹ ਜੇ ਹੜ੍ਹ ਦੇ ਪਾਣੀ ਦੋ ਦਿਨ ਆ ਗਿਆ ਤਿੰਨ ਦਿਨ ਹਮ ਕਥਾ ਸੁਣਾ ਦੇਗਾ ਕੰਮ ਕਥਾ, ਨਹੀਂ ਕੁਛ ਨਹੀਂ ਕਹਿੰਦੀ ਮੈਨੂੰ ਤੇਗ ਬੜਾ ਆਨੰਦ ਹੈ, ਤੇਰੀ ਹੋਈ ਤੇਗ ਤੈਨੂੰ ਇਹ ਡਰ ਦੇਵੇ ਤੈਨੂੰ ਹੀ ਕੰਬ ਜਾਵੇਂ, ਇਹ ਕਮਾਲ ਦੀ ਗੱਲ ਹੈ, ਮੇਰਾ ਹੀ ਸ਼ੇਰ ਅਤੇ ਮੈਨੂੰ ਇਹ ਡਰਾਵੇ, ਮੈਂ ਕਾਹਨੂੰ ਰੱਖਾਂ, ਰੱਖਾਂਗੇ। ਜਿਹੜੇ ਸ਼ੇਰ ਦਾ ਡਰ ਹੁੰਦਾ ਨਾ ਉਹ ਤਾਂ ਦੁਨੀਆਂ ਉਹੀ ਥਰ ਥਰ ਕੰਬਣ ਲੱਗ ਜਾਂਦੀ ਹੈ, ਉਹ ਰੌਲਾ ਨਹੀਂ ਪਾਇਆ ਜਿੰਨਾ ਚਿਰ ਉਹਨੇ, ਜਾਂ ਇੱਕ ਭੌਕ ਪੈਂਦੀ ਹੈ ਸਾਰੀ ਬਣੀ ਨੂੰ ਕੰਬਾ ਚੜ੍ਹ ਜਾਂਦਾ, ਬਣੀ ਇਹ ਕੰਬਣ ਲੱਗ ਜਾਂਦੀ ਹੈ ਉਹਦੇ ਨਾਲ। ਸੂਰਾ ਸਿੰਘ ਸਿੰਘ ਸ਼ੇਰ ਦੀ ਗੱਲ, ਸੂਰਮੇ ਦਾ ਇੱਕੋ ਹੀ ਬਾਹਰ ਚੱਲਿਆ, ਮਰਦ ਪੁੱਤ ਦਾ ਇੱਕ ਰਹਿਣਾ ਵੀ ਹੈ, ਮਰਦਾਂ ਦਾ ਚੇਲਾ ਉੱਠ ਹੋਰ ਵੀ ਉੱਠ ਸੀ ਮਰਦ ਕਾ ਚੇਲਾ, ਗੁਰਚੇਲੇ ਵਰ ਮਾਨਿਆ। ਤੋ ਮੈਂ ਇਸ ਦੇ ਨਾਲ
ਉਹਦੇ ਹੜਾਂ ਦੇ ਪਾਣੀ ਵੀ ਆਉਂਦੇ ਨੇ ਪੰਡਿਤ ਇੱਥੇ ਕਥਾ ਸੁਣਾਉਣ ਵਾਲੇ, ਕਿਹਦੇ ਨਾਲ ਹਾਰ ਜਿੱਤ ਦੀ ਬਾਜੀ ਕਰੀਏ? ਕਹਿੰਦੇ ਨਹੀਂ ਮਰ, ਕਹਿੰਦੇ ਐਂ ਕਰੋ ਇਹ ਹੜ੍ਹ ਦਾ ਪਾਣੀ ਲੰਘ ਜਾਓ, ਤੁਸੀਂ ਅੰਦਰ ਆਓ ਮੇਰੇ ਕੋਲ ਬੈਠ ਕੇ, ਕੁਛ ਸਿੱਖਿਆ ਲੈ ਲਓ, ਭਜਨ ਕਰ ਲਓ, ਇਹ ਬੁਰਿਆਈਆਂ ਦੀਆਂ ਗੱਲਾਂ ਨਿੰਦਕਾਂ ਵਾਲੀਆਂ ਗੱਲਾਂ ਲਾਓ ਲਾਈ ਦੀਆਂ ਜਿਹਨੂੰ ਕਹਿੰਦੇ ਹਾਂ, ਇਹ ਛੱਡ ਦਿਓ ਤੁਸੀਂ, ਇਹਦੇ 'ਚ ਕੁਛ ਨਹੀਂ ਹੈ। ਬੈਠ ਗਏ, ਬੈਠ ਜਾਈਏ, ਕੀ ਬੈਠੀਏ ਮਹਾਰਾਜ, ਇਹ ਤਾਂ ਬੜੀ ਹੱਦ ਤੱਕ ਦੀ ਗੱਲ ਹੈ। ਉਹ ਸਾਰੇ ਚੇਲੇ ਸੰਤ ਮਾਧੋ ਦਾਸ ਜੀ ਦੇ ਗੁਰੂ ਘਰ ਤੋਂ ਵਰਸਾਇਆਂ ਦੀ ਗੱਲ, ਉਹ ਇਕੱਠੇ ਹੋ ਕੇ ਬੈਠ ਗਏ। ਕਹਿੰਦੇ ਆਪਣਾ ਜਿਉਣਾ ਤਾਂ ਕੁਛ ਨਹੀਂ, ਫਿਰ ਆਪਣੇ ਗੁਰੂ ਦੀ ਨਿੰਦਿਆ ਹੋਊਗੀ? ਐਡੇ ਵੱਡੇ ਆਪਣੇ ਗੁਰੂ ਨੇ ਔਰ ਗੁਰੂ ਨਾਨਕ ਦੇ ਘਰ ਦੇ ਬਖਸ਼ੇ ਹੋਏ ਨੇ, ਤਾਂ ਆਪਾਂ ਇੱਕ ਮਨ ਹੋਏ, ਇੱਕ ਚਿੱਤ ਹੋ ਕੇ ਆਰਾਧਨ ਕਰੋ। ਸਭ ਜੋ ਵਿਦਿਆਰਥੀ ਥੇ ਧਾਰਮਿਕ ਖਿਆਲਾਂ ਨਾਲ ਅਤੇ ਧਾਰਮਿਕ ਹੀ ਗ੍ਰੰਥਾਵਲੀ ਨਾਲ ਸਮਿਲਿਤ ਸਨ, ਉਹਨਾਂ ਸਭ ਨੇ ਇੱਕ ਅਰਦਾਸ ਕੀਤੀ। ਕੀ ਅਰਦਾਸ ਦੇ ਵਿੱਚ ਸੀ? ਜੋ ਕੁਛ ਉਹ ਚਾਹੁੰਦੇ ਸੀ, ਪਰਮੇਸ਼ਰ ਲਾਜ ਰੱਖ ਲਓ, ਬਿਰਥੀ ਕਦੇ ਨਾ ਹੋਵੇ। ਜਨ ਕੀ, ਜਨ ਬਣਨਾ ਬੜਾ ਔਖਾ। ਜਨ ਮੈਂ ਬੋਲਿਆ ਕਰਦਾ, ਤਤ ਵੇਤੇ ਦੇ ਜੀਵਨ ਦਾ ਨਿਚੋੜ ਹੈ। ਜਨ ਸੰਤ ਭਗਤ ਲੋਕ ਉਪਾਸ਼ਕ ਲੋਕ ਹੈ, ਜੋ ਮਮੋਕਸ਼ੂ ਹੈ, ਜਗਿਆਸੂ ਹੈ, ਉਹ ਹੈ ਜਨ। ਜਨ ਸੰਤ ਭਗਤ, ਗੁਰੂ ਸਾਹਿਬ ਜੀ ਨੇ ਵੀ ਜਨ ਨਾਨਕ ਐਸੇ ਸ਼ਬਦ ਭਗਤ ਜਨਾ ਤੱਕ ਕਰ ਗਿਆ, ਭਗਤ ਜਨਾ ਸੰਤ ਜਨਾ ਮਿਲ ਹਰ ਜਸ ਗਾਇਓ, ਭਗਤ ਜਨਾ ਦੀ। ਹਾਂ, ਪਰਮੇਸ਼ਰ ਨੇ ਇੱਕ ਰੂਪ ਧਾਰ ਲਿਆ, ਉਹ ਜੋ ਦਿਸੈ ਸੋ ਤੇਰਾ ਰੂਪ, ਆਹ ਵੀ ਜੋ ਨਜ਼ਰ ਆਉਂਦਾ ਇਹ ਕਿਹਦਾ ਰੂਪ ਹੈ? ਇਹ ਵੀ ਪਰਮੇਸ਼ਰ ਦਾ ਹੀ ਰੂਪ ਹੈ। ਅੱਲਾ ਦਾ ਨੂਰ ਹੈ ਕੁਦਰਤ ਦੇ ਬੰਦੇ ਸਾਰੇ, ਅੱਲਾ ਕਹਿ ਦਿਓ, ਗੋਡ ਕਹਿ ਦਿਓ, ਵਾਹਿਗੁਰੂ ਕਹਿ ਦਿਓ, ਹਰਜੀ ਕਹਿ ਦਿਓ, ਜਿਤਨੇ ਵੀ ਨਾਮ ਲਓ ਥੋੜ੍ਹੇ ਹੀ ਥੋੜ੍ਹੇ ਹੈ। ਉਹਨਾਂ ਦੀ ਅਰਦਾਸ ਕੀਤੀ ਦਾ ਬਦਲਾ ਉਸ ਵੇਲੇ ਪਰਮੇਸ਼ਰ ਨੇ, ਆਪੇ ਹਰ ਇੱਕ ਰੰਗ ਹੈ ਆਪੇ ਬਰੰਗੀ, ਪਾਵੇ ਕਰਤਾਰ ਨੂੰ ਸਾਈ ਗੱਲ ਚੰਗੀ ਜਿਹੜੀ, ਪਾਵੇ ਕਰਤਾਰ ਨੂੰ ਸਾਈ ਗੱਲ ਚੰਗੀ ਜਿਹੜੀ, ਸਾਈ ਗੱਲ ਚੰਗੀ ਹੈ ਜਿਹੜੀ, ਪਾਵੇ ਕਰਤਾਰ ਨੂੰ ਸਾਈ ਗੱਲ ਚੰਗੀ ਜਿਹੜੀ, ਸਾਈ ਗੱਲ ਚੰਗੀ ਜਿਹੜੀ, ਸਾਈ ਗੱਲ ਚੰਗੀ ਜਿਹੜੀ, ਸਾਰੇ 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 ਸ
ਆਪੇ ਹਰ ਇੱਕ ਰੰਗ ਹੈ, ਆਪੇ ਬਹੁਰੰਗੀ, ਜੋਤਿਸ਼ ਪਾਵੈ ਨਾਨਕਾ ਸਾਈ ਗੱਲ ਚੰਗੀ। ਇਸ ਪਿਆਰ ਵਿੱਚ ਆਪ ਅਰਦਾਸ ਕੀਤੀ ਚੇਲਿਆਂ ਨੇ, ਅਤੇ ਮਹਾਂਪੁਰਸ਼ ਨੂੰ ਗੁਰਦੇਵ ਨੂੰ ਕੋਈ ਪਤਾ ਨਹੀਂ ਕੀ ਹੋਇਆ, ਇੱਕ ਵਿਦਵਾਨ ਦਾ ਰੂਪ ਧਾਰਨ ਕਰਕੇ ਭਗਵਾਨ ਬ੍ਰਹਮ ਪਰਮੇਸ਼ਰ ਆਪ ਆ ਜਾਂਦੇ। ਜਿੱਥੇ ਟਾਈਮ ਮਿਥਿਆ ਹੈ, ਉਸ ਵਿਦਿਆਧਰ ਪੰਡਿਤ ਨੇ ਉਹਦੇ ਪਾਸ ਆ ਕੇ ਕਹਿੰਦੇ, ਆਓ ਭਾਈ ਪੰਡਿਤ ਜੀ, ਤੁਮਨੇ ਗਿਆਨ ਚਰਚਾ ਕਰਨੀ ਹੈ? ਹਾਂ, ਹਮਨੇ ਕਰਨੀ ਹੈ, ਸੁਣਾਓ, ਬੈਠ ਜਾਓ। ਜੋ ਗ੍ਰੰਥਾਵਲੀ ਆਦ ਕਹਿ, ਚਲੋ ਤੇਰਾ ਜ਼ੋਰ ਬੜਾ ਲਾਇਆ ਹੋਇਆ, ਪਰ ਇੱਕ ਗੱਲ ਦੱਸ, ਤੂੰ ਕਿੱਥੇ ਕੁ ਪਹੁੰਚ ਗਿਆ? ਮੈਨੂੰ ਕਹਿੰਦਾ ਗਿਆਨ ਹੋ ਗਿਆ, ਗਿਆਨ ਹੋ ਗਿਆ। ਇਹ ਪੜ੍ਹ ਕੇ ਗਿਆਨ ਹੋਇਆ ਹੈ, ਪਹਿਲੀ ਗੱਲ। ਅਗਰ ਪੜ੍ਹ ਕੇ ਹੋਇਆ ਤਾਂ ਵੀ ਨਿਸ਼ਫਲ ਹੈ ਤੇਰੀ ਗੱਲ, ਪੜ੍ਹ ਕੇ ਗਿਆਨ ਨਹੀਂ ਮਿਲਦਾ। ਦੂਸਰਾ ਸਵਾਲ, ਅਗਰ ਤੂੰ ਗਿਆਨਵਾਨ ਹੋ ਗਿਆ, ਬ੍ਰਹਮ ਗਿਆਨ ਤੱਕ ਪਹੁੰਚ, ਬ੍ਰਹਮ ਗਿਆਨ ਦੇ ਹੁੰਦਿਆਂ ਕੀ ਤੂੰ ਅਜੇ ਲੜਾਈ ਝਗੜਿਆਂ 'ਚ ਹੈ, ਅਜੇ ਵੀ ਵਿਦਵਾਨਾਂ ਨਾਲ ਖਹਿਦਾ ਹੈ? ਕੀ ਤੂੰ ਬ੍ਰਹਮ ਗਿਆਨ ਪ੍ਰਾਪਤ ਕਰਕੇ ਅਜੇ ਵੀ ਪੜ੍ਹਿਆ ਲਿਖਿਆ ਵਾਲੀਆਂ ਗੱਲਾਂ ਕਰਦਾ, ਮੈਂ ਪੰਡਿਤ ਹਾਂ, ਮੈਂ ਵਿਦਵਾਨ ਹਾਂ, ਮੈਂ ਯੇ ਹਾਂ? ਤੈਨੂੰ ਬ੍ਰਹਮ ਗਿਆਨ ਕਰਨ ਤੋਂ ਬਾਅਦ ਜੋ ਵਿੱਦਿਆ ਦੀ ਗੱਲ ਕਿ ਮੈਂ ਵਿੱਦਿਆ ਨੂੰ ਵੱਡਾ ਸਮਝਦਾ, ਅੱਜ ਟੱਕਰਾਂ ਲੈਂਦਾ ਫਿਰਦੇ, ਤਾਂ ਇਹ ਗੱਲ ਬ੍ਰਹਮ ਗਿਆਨ ਤੋਂ ਬਾਅਦ ਪਾਈ, ਜਾ ਕੇ ਗਿਆਨ ਤੋਂ ਬਾਅਦ ਵਿੱਦਿਆ ਪਾਈ, ਫਿਰ ਉਹ ਵੀ ਨਿਸ਼ਫਲ ਹੈ, ਬੇਅਰਥ ਹੈ ਤੇਰੀ। ਉਹ ਬ੍ਰਹਮ ਗਿਆਨ ਕਾਹਦਾ ਜਿਹੜਾ ਤੈਨੂੰ ਮੁੜ ਕੇ ਫਿਰ ਉਹੀ ਊੜੇ ਵਾਲਿਆਂ 'ਚ ਅਲਫਵੇ 'ਚ ਪਾ ਦੇਵੇ, ਉਹੀ ਕਾਇਦੇ ਫੜਾ ਦੇਵੇ, ਉਹੀ ਬੱਚਿਆਂ 'ਚ ਬੈਠੇ ਬਿਠਾ ਦੇਵੇ? ਇਹ ਗੱਲ ਨਿਸ਼ਫਲ ਹੈ, ਜਵਾਬ ਦੇ ਇਸ ਕਾ। ਹੋਵੇ ਬ੍ਰਹਮ ਇੱਕ ਬਾਲਕਿਆਂ ਦਾ ਰੂਪ, ਇੱਕ ਚੇਲਿਆਂ ਦਾ ਰੂਪ ਧਾਰਨ ਕਰਕੇ ਆਇਆ ਹੋਵੇ, ਪਹਿਲੀ ਗੱਲ ਅਸੀਂ ਸਿਆਣੇ ਨਹੀਂ ਸਾ, ਸਵਾਲ ਕੈਸਾ ਸੀ, ਉੱਤਰ ਨਹੀਂ ਆਇਆ। ਵਿੱਦਿਆਧਰ ਸੋਚ ਰਿਹਾ, ਆਪ ਕੌਣ ਹੋ? ਕਹਿੰਦੇ, ਜਿਹੜੇ ਸੰਤਾਂ ਨਾਲ ਤੂੰ ਟੱਕਰਾਂ ਲਾਉਂਦਾ ਫਿਰਦਾ, ਮੈਂ ਉਹਨਾਂ ਦਾ ਚੇਲਾ ਹਾਂ। ਜਿਹੜੇ ਸੰਤਾਂ ਨਾਲ ਤੂੰ ਖਹਿੰਦਾ ਹੈ, ਇਹ ਗ੍ਰੰਥਾਵਲੀ ਹੁਣ ਦੱਸ ਤੇਰੀ ਕਿੱਥੇ ਸੁੱਟੀਏ, ਕਿਹੜੇ ਸਮੁੰਦਰ ਵਿੱਚ ਸੁੱਟਦੀ ਹੈ? ਲਿਆ ਪਕੜਾ। ਉਸ ਵੇਲੇ ਉਸ ਰਾਜ ਪੰਡਿਤ ਵਿੱਦਿਆਧਰ, ਵਿੱਦਿਆਧਰ ਦਾ ਅਰਥ ਹੈ ਜਿਹੜਾ ਸਾਰੇ ਦੁਨੀਆਂ ਦੇ ਵਿਦਵਾਨਾਂ ਨੂੰ ਜਿੱਤ ਲਵੇ, ਆਪਦਾ ਝੰਡਾ ਝੁਲਾ ਦੇਵੇ, ਤੁਜਾ ਝੁਲਾ ਦੇਵੇ, ਉਸ 'ਤੇ ਲਿਖ ਦੇਵੇ, ਮੈਂ ਵਿੱਦਿਆਧਰ ਪੰਡਿਤ ਵਿਦਵਾਨ। ਤੋ ਇਸ ਗੱਲ ਦੇ ਨਾਲ ਨਹੀਂ ਕਹਿੰਦਾ, ਅਜੇ ਨਾ ਮੈਂ ਪੜ੍ਹਿਆ ਹਾਂ, ਨਾ ਮੈਂ ਪੰਡਿਤ ਹਾਂ, ਨਾ ਮੈਨੂੰ ਗਿਆਨ ਹੋਇਆ। ਜਿਹੜੇ ਗੁਰੂ ਦੇ ਚੇਲੇ ਨੇ ਮੈਨੂੰ ਜਿੱਤ ਲਿਆ ਹੋਵੇ, ਉਹ ਗੁਰੂ ਦੇ ਜੇ ਮੈਂ ਮੱਥੇ ਲੱਗ ਗਿਆ ਸੰਤ ਮਾਧੋ ਦਾਸ ਦੇ, ਮੇਰੀ ਕੋਈ ਤਾਕਤ ਨਹੀਂ। ਐਸੇ ਤੋ ਵਿੱਦਿਆ ਦੀ ਗੱਲ ਬਈ, ਵਿੱਦਿਆ ਪੜ੍ਹ ਕੇ ਜੇ ਮਾਨ ਪੈਂਦਾ, ਬੜੇ ਬੜੇ ਵਿਦਵਾਨ ਬੈਠੇ ਸੀ ਕਾਂਸ਼ੀ ਦੇ ਵਿੱਚ, ਨਹੀਂ ਪੰਡਿਤ, ਰਾਜੇ ਮਹਾਰਾਜਿਆਂ ਤੱਕ। ਮੈਂ ਪਹਿਲੀ ਧਾਰਨਾ ਜੋ ਪੜ੍ਹੀ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ, ਜੈ ਸ਼੍ਰੀ ਦੀ ਵਾਰ ਦੀ ਪੌੜੀ ਪੜ੍ਹੀ ਹੈ, ਬਸਤਾ ਟੁੱਟੀ ਚੌਂਪੜੀ, ਮੇਰੇ ਵਰਗੇ ਗਰੀਬ ਦਾ ਘਰ ਢਿਹਾ ਵਿਆ ਸੀਗਾ, ਛੱਪਰੀ ਸੀ, ਕਣੀਆਂ ਸੀ, ਕਿਆ ਥਾ, ਉਹ ਵੀ ਸਮਾਂ, ਆਹ ਵੀ ਕੋਈ ਪਰਵਾਹ ਨਹੀਂ ਆ, ਆਹ ਬਿਰਸ਼ਾ ਹੇਠ ਵੀ ਗੁਜ਼ਾਰਾ ਹੈ, ਇੱਕ ਛੱਪਰੀ ਤੱਕ ਵੀ ਹੈ। ਇਹ ਨਹੀਂ ਮੈਂ ਐਸੀਆਂ ਬਿਲਡਿੰਗਾਂ ਯੇ ਹੋ ਵੋ ਹੋ, ਜਿੱਥੇ ਇਹ ਮਿੱਤਰਾ ਇਹ ਮਨਾ ਤੈਨੂੰ ਰਾਤ ਪੈਂਦੀ ਹੈ, ਸ਼ੁਕਰ ਕਰਕੇ ਗੁਜ਼ਾਰ ਲੈ, ਜਿਉਂ ਰਾਮ ਰਾਖਾ ਤਿਉਂ ਰਹੀਏ ਰੇ ਪਾ। ਭਜਨ ਬੰਦਗੀ ਕਰਨ ਵਾਲੇ ਦੀ ਤਾਂ ਛੱਪਰੀ ਨੂੰ ਵੀ ਉਹੀ ਛੱਪਰੀ ਸੀ, ਧੰਨ ਆਖਿਆ। ਤੌਲਰਾਂ ਬਿਲਡਿੰਗਾਂ ਸੱਤ ਸੱਤ ਮੰਜ਼ਲੇ, ਸੌ ਸੌ ਮੰਜ਼ਲੇ ਵਾਲਿਆਂ ਨੂੰ ਗੁਰੂ ਦਰਬਾਰ ਸਾਹਿਬ ਦੇ ਅੰਦਰ ਕੋਈ ਥਾਂ ਨਹੀਂ ਹੈ। ਉਹਨਾਂ ਨੂੰ ਤਾਂ ਆਖਿਆ, ਆਗ ਲਗੋ ਤੇ ਤੌਲ ਹਾਰ ਜਾਏ, ਨਾ ਹੀ ਹਰ ਕੋ ਨੋ।
तो राज दरबार विच भी जाके इत्थे पढ़िया दी गल दूर चली गई। तो कहना मैं इतना पढ़ गया, मैं PhDs कर लिया, मैं तो 7 डिप्लोमे ले ले, तू इवों गल दस, तू रब नू भी मिलिया है इन्नी विद्या प्राप्त करके। आओ जिहड़े रब नाल मिले हुए सी उन्हां दी प्यार विच बैठे हैं कि उस प्यार विच कदे आप कैसा बंधन बनिया होया है। वो संत भगत लोग उस वेले दे राजां दी हकीकत पढ़ो, महाराजां दी पढ़ो, तुसी लो जी काशी तो लैके चित्तौड़गढ़ तक, उदयपुर तक, क्योंकि मैं ये सफर ही कह दो यात्रा भी, मैं खुद इन्हां स्थानां ते जाके आया हुआ। कोई चित्तौड़गढ़ की गल करे, उदयपुर की करो, जयपुर की करो, जोधपुर की है, किहड़े इन्हां शहरां नूं खास खास जब भी टाइम मिलता है। होर भी साथी हैंगे साढ़े सेवक जिहड़े कदी ये घर वल नूं पिछा नहीं मुड़ के देखते, जिन्हां दा चित पिया करहाली मैं कित्थे आण वाली, उन्हां वास्ते नहीं ये है। ओ उदयपुर, ओ चित्तौड़, किथे कांशी होवे, राजे महाराजे कितने रस्ते दे विच आए, महाराणियां राणियां महाराणी दे महल दे तां नज़दीक जा नहीं सी सकदा, पर इक्को इक ताकत ने उस वेले दियां रणवास हो, उन्हां दियां गोलियां होण, उन्हां दा लश्कर होवे, उन्हां दे खजाने होण, और खुद राजे दी गल तक सी। आए साल दोहराने आ के याद रखियो ये दिन मनाउण दा, कमी उन्हां नूं कोई नहीं, पाठ दी, जग दी, दान दी, वह तो भरपूर है। सतगुरु रविदास सिंह जी तो ब्रह्म है, वो तो रब है, मैं जो बोलता हर जन हर दो एक है। लोड़ सानू है अज के समय में संभालने की है, भविख वास्ते भी है, पिछलिया ने संभाल दे चले आए, सानू डोर पकड़ा दी मौजूद समय से। अज जो जिमें महात्मा बुद्ध ने आख्या, जेड़े घोड़े ते असवार होवें उहदी लगाम तेरे कोल पकड़ी होवे। अज समय दे हुक्मरान हन, समय दे प्रबंधक हन, समय दे नगर दे सरपंच, पंच, नंबरदार, चौधरी साहिबान, जो भी हमारे सत्कार योग हैं, मतलब सारिया दे वास्ते ही एक सब तो बड़ा जो ऐसे संत भगत महापुरश का सत्कार नाल अवतार दिवस मना रहे हो, प्रकाश दिवस मना रहे हो। जन्म तो 84 दे होंदे होंदे ने, जन्म मरण दोहू हो मैं नाल, वो ना जन्म विच हन ना मरण विच हन, वो तो संसार वास्ते एक चानण मनारा अवतारा दे रूप दा देण वास्ते मात लोक विच अवतार स्वरूप, स्वैज्य स्वरूप, ब्रह्म स्वरूप, परमेश्वर रूप आप ही अपना रूप धारण करके ए मात लोक विच आए, जिन्हां दी उपमा रुतबा मिलू दरबार च उदयास सिंह। वो की मिलिया हुए हैं, जिसनों बख्शे सिफत सलाह नानक पातशाही। ओ दुनिया दा सच्चा पातशाह, दुनिया दा सच्चा पातशाह, दुनिया दा सच्चा अमर सच्ची बादशाही, सच्चा अमर सच्ची बादशाही, सच्चे सेती राते जी दुनिया दे सच्चे पातशाह, सच्चे सेती राते जी दुनिया दे सच्चे पातशाह, Thank you.
ਜਿਸ ਨੂੰ ਬਖਸ਼ੇ ਸਿਫਤ ਸਲਾ ਸੱਚਾ ਅਮਰ ਅਮਰ ਆਓ ਵਿੱਤ ਮੰਤਰੀ ਜਿਵੇਂ ਆਪਣਾ ਵੀ ਵਿੱਤ ਕਿਤਨਾ ਜਿੱਥੇ ਤੱਕ ਉਹਨਾਂ ਦਾ ਵਿੱਤ ਸੀ ਉਹ ਵਰਤ ਦੇਗੇ ਸੱਚ ਸੱਚੇ ਸੇਤੀ ਰਤਿਆਂ ਸੱਚੇ ਦੇ ਨਾਲ ਰੰਗਿਆਂ। ਮੈਂ ਹੁਣ ਇਸ ਗੱਲ 'ਤੇ ਇੱਕ ਸਾਖੀ ਬਾਬਾ ਜੀ ਦੀ ਸੁਣਾਏ ਦੇਵਾਂ ਕਿ ਮਹਾਰਾਜ ਆਪ ਨੂੰ ਇਤਨੇ ਰਾਜੇ ਮਹਾਰਾਜੇ ਅਮੀਰ ਲੋਕ ਕਿਉਂ ਮੰਨਦੇ, ਉਹਦੇ ਵਿੱਚ ਸਬੱਬ ਕੀ ਹੈ। ਉਹ ਸਾਰੀ ਪੂੜੀ ਮੈਂ ਪਹਿਲਾਂ ਵੰਡੇ ਚੁੱਕਿਆ ਹਾਂ। ਜਿਨ੍ਹਾਂ ਦਾ ਮਨ ਨਾਮ ਨਾਲ ਰੰਗਿਆ ਹੋਇਆ, ਨਾਮ ਸੁਣਦੇ ਰਹਿੰਦੇ ਨੇ, ਨਾਮ ਮੰਨਣ ਵਿੱਚ ਲਿਆਉਂਦੇ ਨੇ, ਨਾਮ ਨੂੰ ਕਮਾਈ ਦਾ ਅਰਥ ਕੀ ਹੈ, ਪੰਜ ਦਸ ਮਿੰਟ ਤੋਂ ਪੰਦਰਾਂ ਮਿੰਟ ਤੋਂ ਸ਼ੁਰੂ ਕਰੋ ਰੋਜ਼ ਬੈਠਣਾ। ਨਿਤਨੇਮ ਜੋ ਨਾਮ ਦੀ ਦਾਤ ਪ੍ਰਾਪਤ ਹੋਈ ਹੋਈ ਹੈ ਆਪ ਲੋਕਾਂ ਨੂੰ, ਉਸਦਾ ਧਿਆਨ ਟਿਕਾਓ ਗੁਰਮੂਰਤ ਸ਼ਬਦ ਦੇ ਦੁਆਰਾ, ਔਰ ਉਸੇ ਨੂੰ ਸਿਮਰਨ ਕਰਦੇ ਦ੍ਰਿੜ ਪਰਪੱਕ। ਕੱਲ੍ਹ ਇੱਕ ਪਰਸੋਂ ਕਿਉਂ ਐਤਵਾਰ ਨੂੰ ਚੱਲਦਾ ਹੀ ਰਹਿੰਦਾ, ਕੋਈ ਕਿਸੇ ਬੰਦ ਦਾ ਦੁਖੀ ਹੈ, ਕੋਈ ਕਿਸੇ ਗੱਲ ਤੋਂ ਦੁਖੀ ਹੋਇਆ ਹੋਇਆ ਕਿ ਨਾਮ ਦੀ ਜੁਗਤੀ ਦੱਸ ਦਿਓ ਮੈਨੂੰ, ਕਿਵੇਂ ਨਾਮ ਜਪਾਂ। ਕਦੇ ਪੁੱਛਿਆ, ਘਰ ਦੇ ਹੀ ਨਹੀਂ ਵਿਵਹਾਰ ਲੋਟ ਆ ਰਹੇ। ਕਦੀ ਪੁੱਛਿਆ, ਬਹੁਤ ਜ਼ਿੰਦਗੀ 'ਚ ਬਿਰਲੇ ਸੱਜਣ ਮਿਲਦੇ ਨੇ ਨਾਮ ਦੇ ਵਪਾਰੀ, ਜੱਗ ਮੈਂ ਉੱਤਮ ਕਾਢੀ ਹੈ ਬਿਰਲੇ ਕਈ ਕੇ। ਮਹਾਰਾਜ ਪਹਿਲੀ ਗੱਲ ਕਿ ਨਾ ਮੈਨੂੰ ਨਾਮ ਬਖਸ਼ ਦਿਓ, ਨਾਮ ਬਖਸ਼ ਦਿਓ। ਭਗਤ ਰਵਿਦਾਸ ਜੀ ਮਹਾਰਾਜ, ਜਿਹੜਾ ਰੰਗ ਤੁਹਾਨੂੰ ਚੜ੍ਹਿਆ ਨਾਮ ਦਾ, ਇਹ ਮੈਨੂੰ ਵੀ ਚਾੜ ਦਿਓ। ਐਸੀ ਸਾਖੀ ਦਾ ਆਨੰਦ ਕੁਛ ਹੋਰ ਮਾਣ ਲਓ। ਭਗਤ ਰਵਿਦਾਸ ਜੀ ਮਹਾਰਾਜ ਦੁਨਿਆਵੀ ਤੌਰ 'ਤੇ ਵੇਦਾਂਤ ਜੋ ਹੈ ਨਾ, ਜਿਤਨਾ ਇੱਥੇ ਪੜ੍ਹਦੇ ਗਿਣਦੇ ਸੀ, ਉਹ ਤਾਂ ਹੁਣ ਉਹਦੀ ਗੱਲੇ ਨਹੀਂ ਕੋਈ ਸੁਣ ਕੇ ਰਾਜੀ ਹੈ ਜੀ। ਹੈਗੇ ਉਹ ਫਿਰ ਅੱਗੇ ਨੂੰ ਨਹੀਂ ਚੱਲਦੇ, ਫਿਰ ਪਿੱਛੇ ਨੂੰ ਮੁੜਨਾ ਸ਼ੁਰੂ ਕਰ ਦਿੰਦੇ ਆ। ਜਾਂ ਬ੍ਰਹਮ ਗੱਲ ਬ੍ਰਹਮ ਕੁਛ ਮੇਰਾ ਪਰ ਉਪਕਾਰ ਹੈ ਤਾਂ ਭਜਨ ਅੱਠ ਜੋ ਕੁਛ ਹੈ ਪਰਮਾਤਮਾ ਕਰਾਉਂਦਾ, ਉਹ ਮੇਰਾ ਆਪ ਦਾ ਵੀ ਵਿਵਹਾਰ ਕੁਛ ਪਰਜੇਵਿਆਂ ਵਾਲਾ ਹੀ ਹੈ। ਇਹ ਇਕੱਲੇ ਬੈਠੇ ਹੋਈਏ, ਜਿਵੇਂ ਮਰਜ਼ੀ ਬ੍ਰਹਮ ਗਿਆਨ ਦੀ ਜਮਾਤ ਆਵੇ, ਨਹੀਂ ਖੜਕਾ ਵੀ ਚੱਲਦਾ ਹੁੰਦਾ, ਉਹ ਤਾਂ ਉਹੀ ਆਉਣਗੇ। ਇੱਥੇ ਪੁੱਛਿਆ, ਇੱਥੇ ਉਹ ਜੇ ਸੱਜਣ ਜਿਵੇਂ ਜਾਂਦੇ ਬਾਬਾ ਜੀ ਦੇ, ਇੱਥੇ ਚਮਕੌਰ ਸਿੰਘ, ਬਾਬਾ ਹਰਨਾਮ ਸਿੰਘ ਜੀ, ਮੈਂ ਬਾਬਿਆਂ 'ਚ ਕਹਿੰਦਾ, ਚਾਚੇ ਤਾਇਆਂ 'ਚ ਸੀ, ਵੈਸੇ ਤਾਂ ਸਤਿਕਾਰ ਨਾਲ ਕਹਿਣਾ ਪੈਂਦਾ। ਉਹਨਾਂ ਦੇ ਬਜ਼ੁਰਗਾਂ ਨੇ ਬਾਬਾ ਮਾੜੂ ਰਾਮ ਜੀ ਤੋਂ ਦਾਤ ਬਹੁਤ ਕਿਤਨੀ ਦੇਰ ਜਾਂਦੇ ਰਹੇ। ਉਹਨਾਂ ਨੇ ਫੋੜੀ ਹੁੰਦੀ ਹੈ ਜਿਹੜੀ, ਜਿਹਨੂੰ ਅਸੀਂ ਬੈਰਾਗਣ ਕਹਿੰਦੇ ਹਾਂ, ਬੈਠੀ ਦਾ ਜਾਂ ਬਿਰਧ ਹੋ ਜਾਈਏ ਨਾ, ਉਹਦਾ ਆਸਰਾ ਲੈ ਕੇ ਭਜਨ ਕਰਨ ਵਾਸਤੇ ਬੈਠਣ ਦਾ ਹੁੰਦਾ। ਇਹ ਨਹੀਂ ਕਿ ਜਵਾਨੇ ਬੈਠੀ ਜਾਣ, ਜਵਾਨ ਤਾਂ ਸਮਾਂ ਉੱਤੇ ਉਂਘਣ ਲੱਗ ਜਾਣਗੇ। ਉਹ ਤਾਂ ਜਿੰਨਾ ਵੀ ਹੋ ਸਕੇ ਸਾਵਧਾਨ, ਇਕਾਗਰ ਚਿੱਤ ਬਣਾਉਣ ਵਾਲਾ, ਸਾਵਧਾਨ ਸਮਾਧਾਨ ਸਮਾਧ ਘੱਟ ਔਰਤ ਤਿਕਸ਼ਾ ਜਾਣ, ਸਾਵਧਾਨ ਸਮਾਧਾਨ ਸਾਵਧਾਨ ਰਹਿਣਾ। ਇਸਦੇ ਵਾਸਤੇ ਬੜੀਆਂ ਲੋੜਾਂ ਹੁੰਦੀਆਂ ਨੇ। ਤੋ ਬੈਰਾਗਨ ਆਹ ਮਾਰੀ ਪੱਟ ਕੇ, ਬਾਂਹ ਟੁੱਟ ਗਈ। ਕੀ ਕਹਿੰਦੇ ਨੇ ਲੋਕ ਹੁਣ, ਸਾਡੇ ਕਿਹੜਾ ਘੱਟ ਨੇ ਇੱਥੇ, ਲੈ ਕੇ ਹੋਰ ਜਾਣਾ ਸਾਧਕ ਹੋਰ ਜਾਣਾ। ਫੌੜੀ ਮਾਰੀ, ਪੁੱਤ ਲੈਣ ਗਿਆ ਸੀ ਪੁੱਤ, ਉਹ ਕਹਿੰਦੇ ਠੀਕ ਹੈ ਫੌੜੀ ਤਾਂ ਮਾਰੀ, ਕਹਿੰਦਾ ਇੱਕ ਬਾਂਹ ਇੱਕ ਟੁੱਟੀ ਆ, ਦੋ ਬਾਹਾਂ ਵਾਲਾ ਲਿਆਂਦਾ ਮੈਂ, ਪਿੰਡੂ ਨਾ ਰੱਖਦੇ ਪਿੰਡੂ, ਜਨਮ ਬਾਹਰ ਹੋਊਗਾ ਖੇਤਾਂ 'ਚ। ਬਾਬਾ ਜੀ ਹੁਣ ਆ ਇਹ ਖੜ ਕੇ ਚੱਲਦੇ ਨੇ, ਬ੍ਰਹਮ ਗਿਆਨ ਦੀ ਗੱਲ ਮੈਂ ਬੋਲੀ ਹੈ ਸਿਰੇ ਦੀ। ਇਹ ਵੇਦਾਂਤ ਇਹ ਤਾਂ ਰੋਜ਼ ਦੀ ਰੋਜ਼ ਤਾਹਾਂ ਚਾੜਦਿਆਂ ਕਰੀਏ, ਪਰ ਨਾ ਤੁਹਾਨੂੰ ਟਾਈਮ ਮਿਲਦਾ ਨਾ ਮੇਰੇ ਕੋਲ ਟਾਈਮ ਹੈ। ਟਾਈਮ ਦੀ ਗੱਲ ਹੋਰ ਹੈ, ਰੰਗਣ ਦੀ ਗੱਲ ਹੋਰ ਹੈ। ਹੁਣ ਉਹ ਰੰਗ ਕਿਸੇ ਭਾਗਾਂ ਵਾਲੇ ਨੂੰ ਚੜ੍ਹਦਾ ਹੈ, ਵੱਡੇ ਭਾਗਾਂ ਵਾਲਿਆਂ ਨੂੰ ਇਹੋ ਜਿਹਾ ਨਾਮ ਦਾ, ਨਾ ਮੈਲਾ ਨਾ ਧੁੰਦਲਾ ਨਾ ਭਗਵਾ ਨਾ ਕੱਚ। ਭਗਤ ਜੀ ਇਹ ਮੈਨੂੰ ਵੀ ਰੰਗ ਚੜ੍ਹਾ ਦਿਓ, ਐਸਾ ਰੰਗ ਬਖਸ਼ਿਸ਼ ਕਰ ਦਿਓ, ਮੇਰਾ ਵੀ ਚੋਲਾ ਰੰਗ ਦਿਓ ਮਜੀਠੀ। ਭਗਤ ਜੀ ਕਹਿੰਦੇ ਆ ਜਾ ਫਿਰ। ਪਤਾ ਨਹੀਂ ਉਹ ਕੁੰਡ 'ਚ ਖੜ੍ਹੇ ਕੈਸਾ ਰੰਗ ਬਣਾ ਰਹੇ ਸੀ, ਉਹ ਸੋਭਾ ਉਹਨਾਂ ਦੀ ਕਥਨੀ ਕਹਿਣੀ ਕੁਛ ਔਰ ਮਹਿਨਾ ਰਖਾਉਂਦੀ ਆ। ਉਹ ਔਰ ਮਹਿਨਾ ਮੈਂ ਬੋਲ ਦੂੰਗਾ ਜ਼ਰੂਰ ਵੀ, ਔਰ ਮਹਿਨਾ ਫਿਰ ਮਹਿਨਾ ਕਾਹਦਾ ਹੋਇਆ ਜਿਹਦਾ ਅਰਥ ਹੀ ਨਹੀਂ ਹੋਇਆ। ਮਹਿਨਾ ਉਰਦੂ 'ਚ ਕਹਿੰਦੇ ਨੇ ਅਰਥ, ਤਰਜਮਾ, ਟਰਾਂਸਲੇਸ਼ਨ, ਉਹ ਮਹਿਨਾ ਕਾਹਦਾ ਹੋਇਆ, ਉਹਦੇ ਮਹਿਨੇ। ਗੱਲ ਨਾਮ ਦਾ ਚੂੜਾ ਲੈ ਭਾਈ,
अंदर की हो यहां किरणा आ गई, किरणा आ गई, गिलानी आ गई। गिलानी दार्थ जब जब हो धर्म गिलानी, गिलानी ना फिर तो क्यों है? ये चर्म दा कुंड, चर्म दा रंग चाड़न वाली वस्तुआं सकद कितनी और विभूति पाई गई जिसनू रंग चाड़िया जा रहा है। पर अफसोस कि मैनू चामने वाले रंग दे नाल उही मैनू फिर चुक के चूड़ा दे रहे ने, आ पी लै पी लो, पर अगे भी लोड़ है, अधिकारी की लोड़ है। अगे आ गया तो टुट गया है मन का, तेरे मन नूं जोड़न वास्ते बड़ी लोड़ है, ये तो टुट चुके नूं बिल्डर भी चाहिए कोई जोड़न वाला मन नूं तेरे नूं। ओ शरदा टुट गई, शरदा तो हीणे नूं आ अमृत की दात नहीं मिलती, ओ शरदा तो गीणिया नूं अमृत की दात नहीं मिलती, शरदा तो गीणिया नूं अमृत ये दात नहीं मिलती, ਸ਼ਰਧਾ ਤੋਂ ਹੀਣਿਆਂ ਨੂੰ ਨਾਮ ਦੀ ਦਾਤ ਨਹੀਂ ਮਿਲਦੀ, ਸ਼ਰਧਾ ਤੋਂ ਹੀਣਿਆਂ ਨੂੰ ਨਾਮ ਦੀ ਦਾਤ ਨਹੀਂ ਮਿਲਦੀ, ਨਾਮ ਦੀ ਦਾਤ ਨਾ ਮਿਲਦੀ, ਨਾਮ ਦੀ ਦਾਤ ਨੀ ਮਿਲਦੀ, ਨਾਮ ਦੀ ਦਾਤ ਨੀ ਮਿਲਦੀ, ਸ਼ਰਧਾ ਤੋਂ ਹੀਣਿਆਂ ਨੂੰ ਨਾਮ ਦੀ ਦਾਤ ਨਹੀਂ ਮਿਲਦੀ, ਸ਼ਰਧਾ ਤੋਂ ਹੀਣਿਆਂ ਨਾਮ ਦੀ ਦਾਤ ਨਹੀਂ ਮਿਲਦੀ, ਪਾਵਨੀ ਵਿਦਿਆ ਦੇਂਦੀ ਸ਼ਰਧਾ ਰੱਬੇ ਤੋਂ ਪ੍ਰਤੀਤ ਤੋਂ ਸ਼ਰਧਾ ਤੋਂ ਨਾਮ ਵੀ ਹੋਣੇ ਪਚਮੂਏ, ਨਾਮ ਤੋਂ ਹੀਣੇ ਰਹਿ ਜਾਣਾ ਉੱਥੇ ਨਿਸ਼ਰਧਕ ਪਣਾ ਆ ਗਿਆ, ਨਾਮਹੀਨ ਪਰਮ ਚੋਟਾ ਖਾਹੇ ਐ ਬਾਤ ਆ ਦਿੱਤੀ ਐਂ ਕਹਿਤਾ ਚੂੜੇ 'ਚ ਸ਼ਾਹ ਸ਼ਿਕੰਦਰ ਪਾਲੇ ਆਭਿਆਤ ਨੂੰ, ਉਹ ਫਿਰਦਾ ਵਿੱਚ ਪਹਾੜਾ ਦਿਨ ਤੇ ਰਾਤ ਨੂੰ, ਆਭਿਆਤ ਦੇ ਚਸ਼ਮੇ 'ਤੇ ਚਲਿਆ ਤਾਂ ਗਿਆ, ਤੈਨੂੰ ਦੇਖਣ ਵਿੱਚ ਇੱਕ ਚਮੜੇ ਦੇ ਰੰਗ ਦਾ ਕੁੰਡ ਸੀ, ਪਰ ਉਹ ਆਭਿਆਤ ਦਾ ਅਰਥ ਹੈ ਉਹ ਅੰਮ੍ਰਿਤ, ਆਭਿਆਤ ਮੈਂ ਵਸਤੂ ਇੱਕ ਬਈ ਆਭਿਆਤ ਜਿਨ੍ਹਾਂ ਨੇ ਪੀਤਾ ਚੜ ਗਈ ਮਸਤੀ ਹੋ ਗਏ ਬੋਰੇ, ਮੇਰੀ ਵਸਤੂ ਹੈ ਕੁਛ ਹੋਰ ਹੈ ਲਿਖੀ ਹੋਈ। ਆਭਿਆਤ ਸ਼ਾਹ ਸ਼ਿਕੰਦਰ ਪਾਲੇ ਆਭਿਆਤ, ਤਲਾਸ਼ ਕਰਦਾ ਕਰਦਾ ਟੋਲਦਾ ਜੋ ਖੋਜੈ ਸੋ ਪਾਵੇ। ਉਸ ਵੇਲੇ ਜਦੋਂ ਪਹੁੰਚਿਆ ਇੰਦਰ ਨੂੰ ਬਖਤ ਪੈ ਗਿਆ, ਇੰਦਰ ਨੂੰ ਬਖਤ ਪੈ ਗਿਆ, ਇੰਦਰਪੁਰੀ ਵੀ ਥਰ ਐਣ ਸਣੇ ਸਿੰਘਾਸਣ ਡੋਲਣ ਲੱਗੀ। ਉਹ ਉੱਠਿਆ ਕੋਈ ਕੁਰਸੀ ਤੋਂ ਉੱਠਿਓ, ਬੰਜੇ ਤੋਂ ਉੱਠਿਓ, ਥੋੜ੍ਹਾ ਬਹੁਤਾ ਤਾਂ ਹਰਕਤ ਕਰੂਗੀ ਉਹ ਵਸਤੂ,
ਉਹਨੂੰ ਐਂ ਕਹਿ ਦਿਓ ਵਕਤ ਪੈ ਗਿਆ ਤਖ਼ਤ ਨੂੰ ਵੀ ਇੰਦਰਪੁਰੀ ਨੂੰ ਵੀ ਜਿੱਥੇ ਬੈਠੇ ਹੋ ਕੋਈ ਐਸੀ ਗੱਲ ਐਡਾ ਬੜਾ ਕੋਈ ਨਾ ਕੋਈ ਚਮਤਕਾਰਾ ਦਿਖ ਜਾਣਾ ਕਿ ਕਿਉਂ ਬਈ ਇਹ ਡੋਲਣ ਕਿਉਂ ਲੱਗ ਗਿਆ। ਉਹਨੇ ਜਲਦੀ ਇਕੱਠ ਕਰ ਲਿਆ ਆਪੋ ਆਪਣੇ ਵਿਚਾਰ ਹੁੰਦੇ, ਰਾਜੇ ਮਹਾਰਾਜੇ ਕੋਈ ਚੜ੍ਹਾਈ ਕਰਦਾ ਆਪਣੇ ਮੰਤਰੀਆਂ ਨੂੰ ਜਨਰਲਾਂ ਬਹਾਦਰਾਂ ਨੂੰ ਇਕੱਠੇ ਕਰਕੇ ਰੈਸਲਾ ਕਰਦਾ, ਰਾਜ ਦਰਬਾਰ ਬੁਲਾਉਂਦਾ ਹੈ, ਰਾਜ ਸਭਾ ਲਗਾਉਂਦਾ, ਐਟ ਏ ਟਾਈਮ ਐਮਰਜੈਂਸੀ ਆਓ ਸਭ ਕੋ ਬੁਲਾ ਲਓ, ਮੈਂ ਅਬ ਹੀ ਕੋਈ ਮੀਟਿੰਗ ਕਰਨੀ ਹੈ। ਹੋ ਜਾਂਦਾ ਸਮਾਂ ਤਾਂ ਉਸ ਵੇਲੇ ਐਸਾ ਐਲਾਨ ਕੀਤਾ, ਦੱਸੋ ਆਪਨੇ ਕਿਉਂ ਬੁਲਾਇਆ, ਇਹ ਕਿਉਂ ਤੁਸੀਂ ਲਸ਼ਕਰ ਮੰਤਰੀਆਂ ਦਾ ਰਾਜ ਸਭਾ ਦਾ ਇਕੱਠਾ ਕੀਤਾ ਹੈ। ਤਾਂ ਉਸ ਵੇਲੇ ਇੱਕ ਰਾਜੇ ਨੂੰ ਜਿਵੇਂ ਵਕਤ ਪੈ ਗਿਆ ਕਿ ਮੈਂ ਕਿਉਂ ਇਕੱਠਾ ਕੀਤਾ, ਮੈਥੋਂ ਪੁੱਛੋ ਜਰਾ, ਮੈਂ ਤੁਹਾਨੂੰ ਆਪਣੀ ਹਕੀਕਤ ਦੱਸ ਦਿੰਦਾ ਹਾਂ ਕਿ ਮੇਰੇ 'ਤੇ ਆਹ ਆਫਤ ਪਈ ਹੈ, ਤੁਸੀਂ ਇਹਨੂੰ ਹੱਲ ਕਰੋ ਕਿ ਨਹੀਂ ਕਰੋਗੇ। ਤਾਂ ਮੈਂ ਕੁਛ ਬੋਲਿਆ ਸੀਗਾ ਸ਼ਰਧਾ ਤੋਂ ਨਿਸ਼ਰਧਕ ਬਣਿਆ ਇੱਕ ਆਭਿਆਤ ਇੰਦਰ ਦਾ, ਵੀ ਕੋਈ ਐਸਾ ਹੈ ਇੰਦਰ ਅਖਾੜੇ ਦੇ ਵਿੱਚ, ਅਪਸ਼ਰਾਂ ਮੋਹਣੀਆਂ ਮਨ ਮੋਹਣੀਆਂ ਉਰਵਸ਼ੀ ਪਾਲੀ ਅਤੇ ਇਸ ਤੋਂ ਵੀ ਜਿੱਥੇ 14 ਰਤਨਾਂ ਦੇ ਵਿੱਚੋਂ ਮਹਾਨ ਮਾਨ ਸੁੰਦਰਤਾਈ ਦੇ ਘਰ ਅਰੰਭਾ ਇਸਤਰੀ ਆਦਿ ਇਕੱਠੀਆਂ ਕੀਤੀਆਂ, ਉਰਵਸ਼ੀ ਕੀਤੀ, ਪਾਲੀ ਕੀਤੀ, ਪਾਲੀ ਕੀਤੀ, ਮਹਾਨ ਪਰੀਆਂ 'ਚ ਤੁਹਾਡੇ ਵਿੱਚੋਂ ਹੈ ਕਿਸੇ ਦੀ ਸ਼ਕਤੀ ਤਾਕਤ ਕਿ ਮੇਰਾ ਰਾਜ ਕਾਇਮ ਰਹਿ ਜਾਏ। ਅੱਜ ਇੱਕ ਭਗਤ ਬੰਦਗੀ ਵਾਸਤੇ ਨਾਮ ਵਾਸਤੇ ਉਹਨੇ ਬੀੜਾ ਚੁੱਕਿਆ, ਜਿਸ ਤਰ੍ਹਾਂ ਇਹਦੇ ਹੀ ਨਹੀਂ ਉਹਨੇ ਇੰਦਰ ਲੋਕ 'ਤੇ ਰਾਜ ਕਰਨ ਵਾਲਾ ਆਪਣਾ ਤੇਜ਼ ਪ੍ਰਤਾਪ ਵਧਾ ਲੈਣੇ। ਕਾਹਦੇ ਨਾਲ? ਤੇਜ ਪ੍ਰਤਾਪ ਘਰਿਆਂ ਬੈਠਿਆ ਨਹੀਂ ਵੱਧਦਾ, ਘਰ ਬੈਠ ਕੇ ਤੁਸੀਂ ਕਿਸੇ ਕੋਠੀ 'ਚ ਬੈਠ ਜਾਓ, ਕੋਠੀ ਖਾਣ ਨੂੰ ਨਹੀਂ ਦਿੰਦੀ ਹੈ, ਉਹ ਕਮਾਈ ਕਰਨੀ ਪਵੇਗੀ। ਇਹ ਰੇਤਾ ਪੀੜ ਕੇ ਤੋਂ ਨਹੀਂ ਤੇਲ ਨਿਕਲਣਾ, ਤਾਂ ਰੇਤੇ ਰਾਹੀਂ ਮਿੱਟੀ ਰਾਹੀਂ ਮਿੱਟੀ ਬਣ ਕੇ ਸਰੋਂ ਬੀਜ ਕੇ ਕਦੇ ਫਿਰ ਤੇਲ ਕੱਢਾਂਗੇ, ਕੋਲੂ ਵਾਲੇ ਕੋਲ ਫੇਲ ਜਾਣਾ ਪਊਗਾ, ਮਿਹਨਤ ਬਹੁਤ ਕਰਨੀ ਪਊਗੀ, ਹਰ ਸਖਤ ਕਮਾਈ ਕਰਨੀ ਪਏਗੀ। ਤੁਸੀਂ ਇਸ ਅਜਮਾਇਸ਼ ਨੂੰ ਸੰਤਾਂ ਭਗਤਾਂ ਮਹਾਂਪੁਰਸ਼ਾਂ ਦੇ ਦੇਸ਼ ਦੀ ਗੱਲ ਹੋ ਰਹੀ ਸੀ ਕਿ ਆਭਿਹਾਰ ਦੀ ਇੰਦਰ ਦੀ ਉਰਵਸ਼ੀ ਨੇ ਆ, ਪਾਲੀ ਦਾ ਵੀ ਨਾਂ ਆਉਂਦਾ ਵੈਸੇ, ਅਰੰਭਾ ਦਾ ਨਹੀਂ, ਉੱਥੇ ਵਾਰੀ ਆਈ ਜਿਸ ਤਰ੍ਹਾਂ ਗੰਗਾ ਸੁਰਗ 'ਚੋਂ ਹੀ ਆਈ ਸੀ, ਜਮਨਾ ਕਿੱਥੋਂ ਆਈ ਹੈ, ਸੁਰਸਤੀ ਕਿੱਥੋਂ ਆਈ ਹੈ। ਅਤੇ ਮੈਂ ਇਹਨਾਂ ਵਿਚਾਰਾਂ ਨੇ ਸੁਰਗ ਲੋਕ ਦੀਆਂ ਪਰੀਆਂ ਹਨ, ਉਰਵਸ਼ੀ ਨੇ ਕਹਿ ਦਿੱਤਾ ਚਲੋ ਮੇਰੇ ਵਿੱਚ ਤਾਕਤ ਹੈ, ਮੈਂ ਜੋ ਨਵੀਨ ਇੰਦਰ ਨੇ ਤਖ਼ਤ ਅਤੇ ਤੁਹਾਡਾ ਤਖ਼ਤ ਲੈ ਲੈਣੇ, ਮੈਂ ਉੱਥੇ ਪਹੁੰਚਣ ਨਹੀਂ ਦਿੰਦੀ, ਤੁਹਾਨੂੰ ਫਿਰ ਬਹੁਤ ਇਨਾਮ ਮਿਲੇਗਾ। ਮਹਾਰਾਜਾ ਇੰਦਰ ਨੇ ਆਖਿਆ ਤੁਸੀਂ ਰੋਕ ਸਕਦੇ ਹੋ? ਹਾਂ ਰੋਕ ਸਕਦੇ ਹਾਂ। ਉਹਨੇ ਮਾਰੀ ਉਡਾਰੀ, ਕਿਉਂਕਿ ਮੈਂ ਜਿਹੜਾ ਸਮਾਂ ਜਿਸ ਨਿਸ਼ਾਨੇ 'ਤੇ ਉਹੀ ਮੈਂ ਸੰਖੇਪ ਵਿੱਚ ਸ਼ਾਰਟਕੱਟ ਵੀ ਨੇੜੇ ਤੋਂ ਨੇੜੇ ਬੋਲਾਂ, ਮੈਂ ਜ਼ਿਆਦਾ ਲੰਮਾ ਸਮਾਂ ਲਾਉਣ ਦੀ ਦੇਰ ਨਹੀਂ ਹੈ। ਅਤੇ ਉਹਨੇ ਇਹੀ ਆਖਿਆ ਗੱਲ ਸੁਣੋ, ਉਡਾਰੀ ਮਾਰੀ ਹੈ ਮੈਂ, ਹੁਣ ਬਦਲ ਉੱਥੇ ਦੇਹੀ ਪਲਟ ਲਈ, ਸੁੰਦਰਤਾ ਦਾ ਘਰ ਛੱਡ ਕੇ ਉੱਥੇ ਕੀ ਗਿਰਜ ਦੀ ਦੇਹੀ ਧਾਰਨ ਕਰ ਲਈ, ਗਿਰਜ ਦੀ ਇਹ ਗਿਰਜ ਕਿੱਥੇ ਫਰਕ ਹੈ, ਥੋੜ੍ਹਾ ਜਿਹਾ ਫਰਕ ਹੈ ਮਾਸਾ ਹਰੀ ਜੀ, ਔਰ ਆਪਣੇ ਸਰੀਰ 'ਤੇ ਆਪਣੇ ਆਪ ਮਾਇਆ ਰਚ ਲਈ ਕੋੜ ਫੁੱਟ ਗਿਆ, ਖੂਨ ਪੀਕ ਵਗਦਾ ਪਿਆ। ਅੱਜ ਕੱਲ੍ਹ ਰੋਗੀਆਂ ਦੇ ਹਾਲ ਦੇਖਦੇ ਹੋ ਕੀ ਹਾਲ ਹੋ ਰਹੇ ਨੇ ਹੋਸਪਿਟਲਾਂ 'ਚ, ਤੋ ਖੂਨ ਪੀਕ ਆਪਣੇ ਸਰੀਰ 'ਤੇ ਵਗਾ ਲਿਆ, ਫਿਰ ਕੀ ਹੋਇਆ? ਉਸ ਤੋਂ ਅੱਗੇ ਰੌਲਾ ਪਾਇਆ ਜਦੋਂ ਸ਼ਾਹ ਸਿਕੰਦਰ ਆਭਿਹਾਰ ਦੇ ਝਰਨੇ 'ਤੇ ਅੰਮ੍ਰਿਤ ਕੁੰਡ 'ਤੇ ਚਲਿਆ ਗਿਆ। ਹੇਮ ਕੁੰਡ ਕੁੰਡ ਵੀ ਕਹਿ ਦਿੰਦੇ, ਕੁੰਟ ਹੈ, ਕੁੰਡ ਹੈ, ਕੁੰਟ ਹੈ, ਕੁੰਡ ਉੱਥੇ ਕੁਛ, ਹੇਮ ਨਾਮ ਚਾਂਦੀ, ਹੇਮ ਨਾਮ ਸੋਨਾ, ਹੇਮ ਨਾਮ ਬਰਫ਼,
ਕਿਸੇ ਵੇਲੇ ਮਹਾਦੇਵ ਜੀ ਦੇ ਵੇਲੇ ਦਾ ਉੱਥੇ ਸੋਨੇ ਦਾ ਇਹ ਪਹਾੜ ਹੈ, ਸਾਰੇ ਹੇਮ ਨਾਮ ਸੁਣਾ ਸੁਮੇਰ ਨੀਏ ਹੇਮ ਕੁੰਟ ਪਰਬਤ ਹੈ ਜਹਾਂ ਸਤ ਸਿਰਿੰਗ ਸੋਭਤ ਹੈ ਤਹਾਂ, ਸਤ ਸਿਰਿੰਗ ਤੈ ਨਾਮ ਕਹਾਵਾ ਪੰਡ ਰਾਜ ਜੈ ਜੋਗ ਕਮਾਵਾ, ਸਭ ਸੋਨੇ ਦਾ ਹੀ ਹੈ ਉਹ ਹੇਮ ਕੁੰਟ। ਐਸੇ ਇੱਕ ਝਰਨਾ ਵਗਦਾ ਸੀ ਉੱਥੇ ਉੰਜਲ ਭਰਿਆ, ਉੱਥੇ ਜਾ ਕੇ ਵੀ ਨਾ ਸਰੋਵਰ ਹੈ ਕਿੰਨਾ ਸੁੰਦਰ ਹੈ, ਜਲ ਕਿਤਨਾ ਪਵਿੱਤਰ ਹੈ। ਕਿਤੇ ਵੀ ਜਾਓ ਚਲੋ ਗੁਰੂ ਮਹਾਰਾਜ ਕਾ ਜਲ ਅੰਮ੍ਰਿਤ ਸਮਝ ਕੇ ਕਿਸੇ ਗੁਰੂ ਸਰੋਵਰ ਵਿੱਚ ਉੰਜਲ ਭਰੋ ਲਓ, ਚਰਨ ਕਾਲ ਲੈ ਲਓ, ਜਿੱਥੇ ਚਰਨ ਗੰਗਾ ਹੈ ਸਾਰੀ ਸੰਗਤ ਦੇ ਚਰਨ ਪੈਂਦੇ ਹਨ। ਕਿਸੇ ਦੇ ਮਨ ਵਿੱਚ ਹੈ ਇਹ ਇੱਕ ਘੁੱਟ ਆ ਦੋ ਘੁੱਟ ਛਕਣ ਨਾਲ ਮੇਰਾ ਰੋਗ ਦਾ ਖਾਤਮਾ ਹੋ ਜਾਊ, ਕੋੜ ਵੀ ਚੱਕਿਆ ਜਾਊਗਾ। ਕਿਤਨਿਆਂ ਲੋਕਾਂ ਦੇ ਘੋੜਾ ਸਿਰਸਰ ਯਾਦ ਹੈ, ਸ਼ਹੀਦਗੜ੍ਹ ਯਾਦ ਹੈ, ਹਰੀਹਰ ਇਹ ਤਾਂ ਅੱਜ 100 ਕਰਾਮਾਤ ਦਿਖਾ ਦਿਓ। ਬਾਬਾ ਪੂਰਨ ਦਾਸ ਜੀ ਦਾ ਵਚਨ ਹੈ, ਰਾਤ ਨੂੰ ਭੁੱਲ ਜਾਣਗੇ, ਸੁਬਹਾ ਸੂਰਜ ਚੜੇ ਕਹਿਣਗੇ ਅੱਜ ਪਤਾ ਨਹੀਂ ਕੀ ਦਿਖਾਊਗਾ ਸਿਉੜਿਆ। ਇਹ ਰੋਜ਼ੇ ਜਾਦੂ ਹੈ, ਰੋਜ਼ੇ ਤਮਾਸ਼ਾ ਦਿਖਾਈਆ ਦਿਖਾਉਂਦੇ ਹਾਂ, ਦੇਖਣ ਵੀ ਆਏ ਹਾਂ, ਦੇਖਣ ਆਇਓ ਜਗ ਤਮਾਸ਼ਾ ਕੀ ਹੋ ਰਿਹਾ ਇੱਥੇ, ਤਮਾਸ਼ੇ 'ਚ ਕੀ ਹੁੰਦਾ ਉਹਨੂੰ। ਮੈਂ ਹੂੰ ਪਰਮ ਪੁਰਖ ਕਾ ਦਾਸਾ, ਦੇਖਣ ਆਇਓ ਜਗ ਤਮਾਸ਼ਾ ਕੀ ਹੋ ਰਿਹਾ ਹੈ ਜਗ ਵਿੱਚ, ਸੰਸਾਰ ਹੈ ਕਿਆ। ਫਰਿਆ ਬੁੱਕ ਉਂਗਲੀ ਹਿਲਾਉਣ ਵਾਂਗ ਸਿਰ ਹਿਲਾ ਦਿੱਤਾ ਗਿਰਜ ਨੇ, ਔਰ ਆਵਾਜ਼ ਉਹੀ ਸੁਰਗਪੁਰੀ ਵਾਲੀ ਮਿੱਠੀ ਅਤੇ ਤਿੱਖੀ ਪਰੀਆਂ ਵਾਲੀ ਪੈ ਰਹੀ ਹੈ, ਰਾਜਨ ਯੁਵਰਾਜ ਮਤ ਇਸ ਨੂੰ ਪੀਣਾ, ਠਹਿਰ ਜਾਓ ਸੰਭਲ ਜਾਓ ਕੁਛ, ਇਹ ਕੀ ਹੈ ਉਸ ਰਸਤੇ ਤੋਂ ਤੋੜ ਦੇਣਾ ਇਨ ਮਾਇਆ ਜਗਦੀਸ਼ ਗੁਸਾਈ। ਜਗਦੀਸ਼ ਆ ਜਗਤ ਦੇ ਮਾਲਕ, ਹੇ ਪ੍ਰਭੂ ਇਹ ਜਗਤ ਦੇ ਮਾਲਕ, ਇਹ ਜਿਹੜੀ ਤੂੰ ਮਾਇਆ ਪਾ ਦਿੱਤੀ, ਜਿਹੜੀ ਤੈਂ ਮਾਇਆ ਬਰਾ ਦਿੱਤੀ ਹੈ, ਤੁਮਰੇ ਚਰਨ ਕਿਹੜਾ ਕਮਾਲ ਨੇ ਵਿਸਾਰੇ, ਤੇਰੇ ਚਰਨਾਂ ਤੋਂ ਮੈਨੂੰ ਦੂਰ ਕਰ ਦਿੱਤਾ, ਜਦ ਤੋਂ ਤੂੰ ਆ ਮਾਇਆ ਸਾਡੇ 'ਤੇ ਪਾ ਜਾਂਦਾ, ਜੁੱਲੜ ਸਿੱਟ ਜਾਂਦਾ, ਸੁਦਾਮੇ 'ਤੇ ਵੀ ਸਿੱਟ ਦਿੱਤਾ ਸੀ, ਤੂੰ ਫਿਰ ਦੂਰ ਕਰ ਦਿੰਦਾ, ਐਸੀ ਮਾਇਆ ਤੋਂ ਬਚਾ ਕੇ ਰੱਖੋ। ਤੁਮਰੇ ਚਰਨ ਵਿਸਾਰੇ, ਤੁਸੀਂ ਇਹ ਮਾਇਆ ਮੇਰੇ 'ਤੇ ਨਾ ਪਾਇਆ ਕਰੋ, ਮੈਨੂੰ ਤੁਹਾਡੇ ਚਰਨਾਂ ਦਾ ਪਿਆਰ ਔਰ ਇਹੀ ਆਨੰਦ ਮੇਰਾ ਤਾਂ ਬਣਿਆ ਰਹੇ, ਮੈਂ ਔਰ ਕੁਛ ਨਹੀਂ ਚਾਹੁੰਦਾ। ਤੁਮਰੇ ਚਰਨ ਵਿਸਾਰੇ ਇਨ ਮਾਇਆ, ਦੇਖੀ ਕਿਤੇ ਐ ਯੁਵਰਾਜ ਐ ਸ਼ਾਹ ਸਿਕੰਦਰ, ਮਤ ਇਸ ਕੁੰਡ ਦਾ ਪਾਣੀ ਜਲ ਜੋ ਕਹਿਣਾ ਤੂੰ ਆ ਬਿਹਾਰ ਦੇ, ਮੈਂ ਅੰਮ੍ਰਿਤ ਦੇ ਝਰਨੇ 'ਤੇ ਆ ਗਿਆ, ਅੰਮ੍ਰਿਤ ਦੇ ਕੁੰਡ 'ਤੇ ਆ ਗਿਆ, ਮਤ ਸਮਝੀ ਤੂੰ ਕੁੰਡ 'ਤੇ ਨਹੀਂ ਆਇਆ। ਆ ਦੇਖ ਮੈਂ ਇੱਥੋਂ ਉਂਜਲ ਭਰਿਆ ਸੀ, ਉਹ ਪਾਇਜ਼ਨ ਉਹ ਵਿਸ਼ ਜਿਹਨੇ ਮੇਰਾ ਸਰੀਰ ਸਾਰਾ ਕੋੜੀ ਕਰ ਦਿੱਤਾ, ਫਿੱਟ ਗਿਆ ਸਰੀਰ, ਖੂਨ ਪੀਕ ਵਗਦਾ, ਮੈਂ ਇੱਥੋਂ ਇੱਕ ਚੁੰਝੇ ਭਰੀ ਸੀ, ਤੂੰ ਤਾਂ ਉਂਜਲ ਚੱਕੀ ਬੈਠਾ। ਸਿੜਦ ਖਿਸਰ ਗਇਓ ਹੂਮ ਪਰ ਡਾਰਿਓ, ਉਹ ਸ਼ਾ ਉਹਨੇ ਛੱਡਤਾ ਜਿਹਦੇ ਹੱਥ ਵਿੱਚ ਐ ਉਂਜਲ ਵਿੱਚ, ਉਹ ਉਂਜਲ ਉਹੀ ਸੀ ਕਰ ਸਾਧੂ ਅੰਜਲੀ ਬੁਨ ਵੱਡਾ ਹੈ। ਜੇ ਤੂੰ ਉਹਨੂੰ ਉਂਜਲ ਨੂੰ ਧਿਆਨ ਰੱਖਿਓ, ਕਰ ਸਾਧੂ ਅੰਜਲੀ ਬੁਨ ਵੱਡਾ ਹੈ, ਕਰ ਡੰਡੌਤ ਬੁਨ ਵੱਡਾ ਹੈ, ਪਰ ਸਿੱਧੇ ਅੰਮ੍ਰਿਤ ਪਵੇ ਨਿਹਾਰ ਅਪੁਸ਼ਟ ਹੈ ਜੇ ਇਹਨੂੰ ਉਲਟਾ ਲਓ, ਉਹ ਪਹਿਲਾਂ ਵੀ ਜਾਏਗਾ। ਉਹ ਸ਼ਾਹੂਕਾਰ ਨੇ ਜੋ ਕੈਸੀ ਸੱਚੇ ਪਾਤਸ਼ਾਹ ਭਗਤ ਹੋ, ਗੁਰੂ ਹੋ, ਤਤਵੇਤੇ ਹੋ, ਬ੍ਰਹਮ ਗਿਆਨੀ ਹੋ, ਪਰਮੇਸ਼ਰ ਹੋ, ਅੱਜ ਉਹ ਸ਼ਬਦ ਉਹਦੇ ਫਿੱਕੇ ਪੈ ਗਏ, ਅੱਜ ਇਹ ਮਾਇਆ ਨੇ ਤੁਮਰੇ ਚਰਨ ਵਿਸਾਰੇ ਜੀ ਇਨ ਮਾਇਆ ਜਗਦੀਸ਼, ਤੁਮਰੇ ਚਰਨ ਵਿਸਾਰੇ ਨੇ ਇਨ ਮਾਇਆ ਜਗਦੀਸ਼ ਗੁਸਾਈ, ਮਾਇਆ ਜਗਦੀਸ਼ ਗੁਸਾਈ।
ਸਾਰੇ ਜੀਨ ਮਾਇਆ ਜਗਦੀਸ਼ ਹਾਂ ਤੁਮਰੇ ਚਰਨ ਵਿਸਾਰੇ ਨੇ ਇਨ ਮਾਇਆ ਜਗਦੀਸ਼ ਸਾਈ ਇਨ ਮਾਇਆ ਤੇਰੇ ਚਰਨਾਂ ਤੋਂ ਦੂਰ ਕਰਨ ਵਾਲੀ ਮਾਇਆ ਹੈ। ਅਜੇ ਟਾਈਮ 15 ਮਿੰਟ ਰਹਿੰਦੇ ਨੇ, ਹੋਰ ਲਾਹਾ 15 ਦਾ ਹੋਰ ਲਓ। ਬੜੇ ਪਿਆਰ ਨਾਲ ਇਤਨੀ ਸੰਗਤ ਦਾ ਆਨੰਦ ਔਰ ਸ਼ਾਂਤਮਈ ਢੰਗ ਨਾਲ, ਢੰਗ ਤਾਂ ਕਿਹੜਾ ਹੈ, ਇਹ ਬਖਸ਼ਿਸ਼ ਹੈ ਮਾਲਕ ਦੀ। ਢੰਗ ਔਰ ਤਰੀਕਾ ਜੁਗਤੀ ਕਹਿੰਦੇ ਹੁੰਦੇ ਨੇ, ਇੱਦੋਂ ਢੰਗ ਹੋਰ ਕਿਹੜਾ ਹੈ, ਰੱਬੀ ਦੌਲਤ ਨਹੀਂ ਤਾਂ ਖਲ ਮੁਲਕ ਨਹੀਂ। ਅੱਜ ਸੰਸਾਰ ਇੱਕ ਕਿਨਾਰੇ 'ਤੇ ਖੜ੍ਹਾ ਮੈਂ, ਉਹ ਵੀ ਗੱਲ ਬੋਲਣ ਵਾਲੀ, ਬੋਲਦਿਆਂ ਤਾਂ ਵੀ ਠੀਕ ਹੈ, ਨਹੀਂ ਤਾਂ ਵੀ ਠੀਕ ਹੈ। ਅੱਜ ਸੰਸਾਰ ਇੱਕ ਨਦੀ ਦੇ ਕਿਨਾਰੇ ਦਾ ਰੁੱਖੜਾ, ਨਦੀ ਦਾ ਕਿਨਾਰੇ 'ਤੇ, ਔਰ ਨਦੀ ਬੜੀ ਤੇਜ਼ ਵਗ ਰਹੀ ਹੈ, ਔਰ ਨਦੀ ਦੇ ਕਿਨਾਰੇ 'ਤੇ ਕੁਰੀਏ ਕੁਰੀਏ ਵਹਿੰਦਿਆਂ ਤਲਗਾੜਾ ਮਹਿਰੇ, ਔਰ ਇਹ ਨਦੀ ਦਾ ਕਿਨਾਰਾ ਬੜਾ ਤਿੱਖਾ ਹੈ, ਤਿੱਖਾ ਵੀ ਇਤਨਾ, ਤਲਵਾਰ ਹੈ, ਖੰਡੇ ਦੀ ਧਾਰ ਹੈ, ਔਰ ਜਿਸ ਖੰਡੇ ਉਹ ਖੰਡੇ ਖੰਨੇ ਖੰਨਾ ਉੱਥੇ ਲਿਖਿਆ, ਖੰਨੇ ਧਾਰ ਗਲੀ ਹੱਥ ਪੀੜੀ ਲੇਖਾ ਲੀਜਾ ਤਿਲ ਜਾ ਪੀੜੀ, ਉੱਥੇ ਇੱਕ ਨਿੰਮ ਦਾ ਪੱਤਾ ਵੀ ਕੋਈ ਨਿੰਮ ਤੋਂ ਟੁੱਟ ਕੇ ਉਹ ਧਾਰ ਦੇ ਉੱਤੇ ਜਾ ਡਿੱਗੇ, ਖੰਨੇ ਦੀ ਤਲਵਾਰ ਦੀ ਧਾਰ, ਤਿੰਨ ਟੋਟੇ ਉਹਦੇ ਆਪਣੇ ਆਪ ਹੀ ਹੋ ਜਾਂਦੇ, ਤੋ ਕਿਤਨਾ ਤਿੱਖਾ। ਉਹ ਅਗਲਾ ਰਸਤਾ ਹੈ, ਖੰਨੇ ਤਾਰ ਗਲੀ ਹੱਥ ਪੀੜੀ ਲੇਖਾ ਲੀਜਾ ਤਿਲ ਜੋ ਪੀੜੀ, ਤਿਲ ਕਿਵੇਂ ਪੀੜਨੇ ਨੇ, ਇਹ ਫੈਸਲੇ ਨਹੀਂ ਹੋਏ। ਮੈਂ ਤਾਂ ਗੱਲ ਕਿ ਅੱਜ ਸੰਸਾਰ ਬਿਲਕੁਲ ਆਹ ਨਦੀ ਵਗ ਰਹੀ ਹੈ ਪਾਪਾਂ ਦੀ, ਅਗਿਆਨ ਦੀ, ਭੁੱਲ ਦੀ, ਕਲਯੁਗ ਦੀ, ਔਰ ਇਹ ਇਤਨਾ ਤੇਜ਼ ਜਲ ਜਾ ਰਿਹਾ ਹੈ, ਕਦੀ ਜਲ ਵਿੱਚੋਂ ਮਾਧੋ ਜਲ ਕੀ ਪਿਆਸ ਨਾ ਜਾਏ, ਜਲ ਮੈਂ ਅੱਗ ਨੂੰ ਉੱਠੀ ਅਧਕਾਏ। ਮਾਧੋ ਭਗਵਾਨ ਅੱਜ ਇਹਨਾਂ ਦੇ ਯਾਦ ਮਨਾ ਰਹੇ ਹਾਂ, ਜਲਦੀ ਵੀ ਪਿਆਸ ਨਹੀਂ ਮੁੱਟੀ, ਜਲ ਕਹਿੰਦੇ ਪਿਆਸ ਬੁਝਾਉਂਦਾ ਹੈ, ਜਲ ਦੇ ਵਿੱਚੋਂ ਤਾਂ ਪਾਕ ਉੱਠੀ ਹੈ, ਹੁਣ ਵੀ ਉੱਠਦੀ ਹੈ, ਉੱਠਦੀ ਰਹੇਗੀ, ਜਵਾਲਾ ਪੱਟ ਜਿਸਨੂੰ ਅਸੀਂ ਕਹਿੰਦੇ, ਜਲ ਮੈਂ ਅੱਗ ਨੂੰ ਉੱਠੀ ਅਧਕਾਏ। ਸੰਸਾਰ ਵਿੱਚ ਵੀ ਅੱਗ ਹੈ, ਕਿਆ ਆਤਿਸ਼ ਦੁਨੀਆ, ਆਤਿਸ਼ ਨਾਮ ਅੱਗ, ਸੰਸਾਰ ਅੱਜ ਇੱਥੇ ਅੱਜ ਦਾ ਸਮਾਂ ਦੇਖ ਕੇ ਕਹਿ ਦੀਦਾ ਚੁੱਪ ਕਰਕੇ ਕਿਤੇ ਬੈਠ ਜਾ, ਕਰੀਏ ਵੀ ਕੀ।